उपकारी आए तेरे जन पर उपकारी आए पर उपकारी आए तेरे जन पर उपकारी आए परोपकार नित चितव दे आओ ना ही कुछ पूछ आओ बड़े प्यार सत्कार श्रद्धा दे नाल अगला प्रोग्राम महापुरखां दी रसना तो सरवण करदे आं। बुलाओ फतेह, वाहिगुरु जी का खालसा, वाहिगुरु जी की फतेह। ਧਿਆਨ ਕਿਸ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ Oh, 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 oh
पर बेअंत स्वामी कौन जाने गुण तेरे गावत उधर सुनते उधर दिन से पाप कनेरे पशु प्रेत मुग्ध को तारे पाहन पार उतारे नानक दास तेरी सरनाई सदा सदा बनहारे डर कादा ओना नू जिन अंदरू प्रीता लाइया कादा ओना नू जिन अंदरू प्रीता लाइया डर कादा ओना नू चुका बोल दे
तेरे करूं भुल चुका मूल तेरे प्यारे कंदुलू सियाने दिखते रहे बालों को लचका बोलते प्यारे जी ये बारू बोल चुका बोल दे प्यारे जी हर हर प्रीत है ते जन सोगड़ सियाने राम राजे जे बारूं भुल चुक बोल दे पी खरे हर पाने परम सत्कार योग जुगो जुग अटल तन तन साहब श्री गुरु ग्रंथ साहिब महाराज जी दी पावन पवित्र उच्ची सुची ते निघी गोदानंद मान रही गुरु रूप गुरुस्वारी सत्संग जीओ नित रोज दे सुभा दे मुताबक अपनी जिंदगी दे उस समय नूं जो समा गुरबाणी दे विच रब्बी समा मन्निया उह समा जिस समय दी वहरू अंतरजामी निरंकार दे घर विच जा के कीमत पैणी है साई घड़ी सुलखणी सो नाल विहावै कबीर एक घड़ी आधी घड़ी आदि हूं ते आद भगतन सेती गोष्टे जो कि नो सरलाब सिख दी जिंदगी तू बत्ती दी तरह है तू बत्ती अगर बत्ती सड़ जांदी अपना आपा कुर्बान कर जांदी पर सुगंधी छड़ जांदी सिख दी जिंदगी माफ करना गुरु की संगत सिख अपनी जिंदगी अपने गुरु तो कुर्बान कर जांदा है सिख विच होमे की बदबू नहीं
सिख दे विच नफरत नहीं, सिख दे विच जैलस नहीं, सिख दे विच प्रेम है। माफ करना जाबे जाने मैं किश करता, तबलग गर्व जोन मैं फिरता, दब तारे को बैरी मीत, तबलग नेचल नाही चीत, जबलग मोह मगन संग माए, तबलग धर्म राए देश जाए। बहुत घट लोगों नूं पता है जीव दी ते रब दी कहानी बड़ी लंबी कहानी है। एक कुछ कर्मा करके वैर तो विछड़ गया है। यूसी बड़े बड़े दरिया देखे होंगे, रीवर जिन्हों असं नदियाँ कह दें, बरसात पैंदियाँ, बारिशों के पैने करके जड़ा बरसात का पानी है दरियावान के कंढ़िया तो किनारियों तो वह उछल के इधर उधर टोया खताना दे विच जा डिगदा है। बहुते लोग पंजाब के रहने वाले हैं, उड़ा पानी दरिया तो जुदा होया, वो पानी अपने आपे तो जुदा हो गया। एक बार कह दे बहरू है वो दरिया का ही पानी है, वो नदी का ही पानी। असी बहुते लोग पंजाब के रहने वाले हैं, इत्थे दे सिस्टम कुछ होर हैं, डेयरियां बनिया हुई ने, डेयरियां सिस्टम ने जिथे कौज वगैरह रखिया ने। साढ़े पंजाब दे विच मझां गूंहां खेतां दे विच दरियावां दे कंढे अक्सर असी छोटे हुंदे असी विचारिया करदे सां, उन्हां दरियावां दे कंढियां दे जिहड़े वो टोए खतान हन उत्थे मझां गूंहां पानी पीदियां हन, अपने आप मिधदियां हन, लेड़दियां हन, गोबर वगैरह कर दिंदियां हन। उहदे करके कई किस्म दे जरासीम कीड़े उस पानी दे विच चल जाते हैं जिहड़ा पानी दरिया तो जुदा होया। पानी वो दरिया का ही सी, दरिया का ही है, पर दरिया तो जुदा हो के उहदे विच कई किस्म के कीड़े मकौड़े जरासीम चल गए, वो मैला हो गया। जे उस पानी नूं चक के दरिया दे विच सुट दिता जाए वो पानी फिर अपने आपे का रूप बन जाता है। असी विशे वाशनवा करके ये दृष्टांत सी, कुछ माड़े कर्मा करके असी परिपूर्ण परमात्मा तो जुदा हो गए। उस तो जुदा होने करके साढ़े विच कई किस्म दे पंज चोर काम क्रोह घर नूं मुचल गए, आसम सतृष्ण तिंडणा मनियन आदि व्याध उपाद तीन बहुत वड्डे वड्डे रोग मने हैं, रजोगुण तपो तमोगुण सतोगुण, ये तीन बहुत वड्डे ताप मने हैं। उस वहरू तो जुदा होके ये नेकां दुखां ते पापां दा शिकार हो रहा है। हाँ जे ये भी वहरू का सिमरन करके इनू कोई वहरू ने जोड़ देवे, ये भी भजन करके अपने आपे विच मिल जाए, भाव वहरू दे विच मिल जाए, उहदा ही रूप बन जाता है। मन तो जो स्वरूप है, सारे पढ़ो, मन तो जोत स्वरूप है, तो हड मसदा नहीं, ये हड मस तेरा शरीर, ये तैनू कुछ समय लिए मिलया है। माफ करना कुछ समय तो बाद ये चलिया जाना है। मन तो जो स्वरूप है, अपना मूल पछाण, मन हर जी तेरे नाल है, मन हर जी तेरे नाल है। गुरमती हरंग मान, वहरू अंतरजामी तेतों दूर नहीं है, वो तेरे नाल ही है। गुरु की मत लैके माफ करना, उसकी प्राप्ति करके रब्बी आनंद नू मान। गुरु की मत तो ले इयाने, भगत बना बहु डूबे सियाने। गुरु की संगत फार्मूले तो बिना कोई सवाल हल नहीं होंदा। टक्करा मारन वाली गल हुंदी है, समा बर्बाद करन वाली गल हुंदी है। नामदेव जी नूं किसे ने कहा जी साडे ते भी किरपा करो, नामदेव जी कहिंदे मैं तो महंगी लई, मैं तो महंगी लई। ये वस्तु सस्ती कित्थे है, ये तो बड़ी महंगी वस्तु है, इहदी बख्शा सिर दे बदले मिलदी है। दशमेश जी ने 1699 दी विसाखी वाले दिन तलवार दी धार ते जदों खालसा साजे है ते सिर दी मंग कीती सी, सिक्खी दी भेटा सिर है। जे तो प्रेम खेलन का चाहो, सिर तर तली गली
ਮੁਰੀਆ ਇਤ ਮਾਰਗ ਪੈਰ ਧਰੀਜੈ ਦੇ ਤੁਰ ਪਿਆ ਸਿਰ ਦੇਣਾ ਪੈਣਾ ਹੈ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਣ ਨਾ ਕੀਜੈ ਮੁਕਦੀ ਗੱਲ ਕੀ। ਗੁਰੂ ਕੀ ਸੰਗਤ ਸਿਰ ਦੀ ਵਸਤੂ ਹੈ ਕੰਚਨ ਸਿਉਂ ਪਾਈਏ ਨਹੀਂ ਤੋੜ। ਭਗਤ ਕਬੀਰ ਜੀ ਕਹਿੰਦੇ ਕੰਚਨ ਹੈ ਸੋਨੇ ਦਾ। ਜੇ ਕੋਈ ਬੰਦਾ ਕਹੇ ਕਿ ਮੈਂ ਰੱਬ ਨੂੰ ਸੋਨਾ ਦੇ ਕੇ ਉਹਨੂੰ ਤੋੜ ਕੇ ਲੈ ਲਾਂ, ਨਾ ਨਾ ਨਾ, ਕਹਿੰਦੇ ਕੰਚਨ ਸਿਉਂ ਪਾਈਏ ਨਹੀਂ ਤੋੜ। ਉਹ ਤੋਲਿਆ ਹੀ ਨਹੀਂ ਜਾਂਦਾ, ਉਹਦੀ ਕੀਮਤ ਸੋਨਾ ਹੈ ਹੀ ਨਹੀਂ। ਕੰਚਨ ਸਿਉਂ ਪਾਈਏ ਨਹੀਂ ਤੋਲ। ਪੁੱਛਿਆ ਭਗਤ ਜੀ ਫਿਰ ਮਿਲਦਾ ਕਿਵੇਂ ਹੈ, ਕਹਿੰਦੇ ਮਨ ਦੇ ਰਾਮ ਲਈਓ ਹੈ ਮੋਲ। ਮਨ ਦੇ ਰਾਮ ਲਈਓ ਹੈ ਮੋਲ, ਕਹਿੰਦੇ ਮਨ ਦੇ ਕੇ ਰਾਮ ਨੂੰ ਖਰੀਦਿਆ ਇੰਝ ਨਹੀਂ ਮਿਲਦਾ। ਭਗਤ ਨਾਮਦੇਵ ਨੂੰ 72 ਵਾਰੀ ਦਰਸ਼ਨ ਹੋਇਆ। ਰਾਤੀ ਕੀਰਤਨ ਦੇ ਵਿੱਚ ਗੱਲ ਚੱਲੀ ਸੀ, ਕੱਲ੍ਹ ਦੇ ਪਰਸੋਂ ਦੇ ਕੀਰਤਨ 'ਚ ਬਾਬਾ ਫਰੀਦ ਬੇ ਪੀਰਾ ਸੀ, ਨਗੁਰਾ ਸੀ। ਕਈ ਲੋਕ ਆਪਣੇ ਤਰੀਕੇ ਨਾਲ ਮਾਫ਼ ਕਰਨਾ ਹੱਥ ਪੈਰ ਬੜੇ ਮਾਰਦੇ ਹਨ ਕਿ ਅਸੀਂ ਵਾਹਿਗੁਰੂ ਨੂੰ ਮਿਲ ਲਈਏ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਆਪਣੇ ਤਰੀਕੇ ਨਾਲ ਕਿਸੇ ਨੂੰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਈ। ਮੈਨੂੰ ਕੋਈ ਗੱਲ ਯਾਦ ਆਈ, ਦਮਦਮੀ ਟਕਸਾਲ ਦੇ ਮੁਖੀ ਬ੍ਰਹਮ ਗਿਆਨੀ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਬੜਾ ਉੱਚਾ ਜੀਵਨ ਸੀ, ਬੜੀ ਬਖਸ਼ਿਸ਼ ਸੀ, ਚੱਲਦੀ ਫਿਰਦੀ ਯੂਨੀਵਰਸਿਟੀ ਸੀ, ਜਿਨ੍ਹਾਂ ਨੇ ਹਜ਼ਾਰਾਂ ਗ੍ਰੰਥੀ ਸਿੰਘ, ਹਜ਼ਾਰਾਂ ਕਥਾਬਾਜ ਕੀਰਤਨੀਏ ਬਣਾਏ। ਬਾਬਾ ਠਾਕੁਰ ਸਿੰਘ ਜੀ ਦੀ ਇੰਨੀ ਤਪੱਸਿਆ ਸੀ, ਐਡੀ ਵੱਡੀ ਸੇਵਾ ਸੀ। ਇੱਕ ਵਾਰੀ ਕਹਿ ਦਿਓ ਬਾਹਰ, ਇੱਕ ਸਮਾਂ ਆਇਆ ਸੀ। ਸਮਾਂ ਗੱਲ ਤਾਂ ਬਹੁਤ ਲੰਬੀ ਹੈ, ਪਰ ਉਸ ਪਾਸੇ ਨਾ ਜਾਈਏ। ਖੈਰ, ਗੁਰੂ ਕੀ ਸੰਗਤ, ਬਾਬਾ ਸੰਤ ਬਾਬਾ ਗੁਰਬਚਨ ਸਿੰਘ ਜੀ ਆਪ ਜੀ ਦਾ ਖੱਬਾ ਪਾਸਾ ਖੜ ਗਿਆ, ਜਿਹਨੂੰ ਤੁਸੀਂ ਪੈਰਾਲੈਸਿਸ ਕਹਿੰਦੇ ਹੋ। ਪਰ ਮਹਾਂਪੁਰਖਾਂ ਨੇ ਕਥਾ ਕਰਨੀ ਬੰਦ ਨਹੀਂ ਕੀਤੀ। ਇੱਕ ਵਾਰੀ ਕਹਿ ਦਿਓ ਬਾਹਰ, ਸੋਚੋ ਕਦੀ ਉਹ ਜੀਵਨ ਕੈਸਾ ਹੋਵੇਗਾ। ਮਹਾਰਾਜ, ਸੰਤ ਨਾ ਛੋਡੇ ਸੰਤੀ, ਸੰਤ ਨਾ ਛੋਡੇ ਸੰਤੀ, ਜੋ ਕੋਟਕ ਮਿਲੇ ਸੰਤ। ਮੰਜ਼ਲ ਫਕੀਰੀ ਦੀ ਸੰਗਤ ਬੜੀ ਔਖੀ, ਅਤੇ ਘਾਟੀਆਂ ਔਖੀਆਂ ਚੜ੍ਹਨੀਆਂ ਪੈਂਦੀਆਂ ਨੇ, ਮਾਫ਼ ਕਰਨਾ। ਇਹ ਕੋਈ ਚਨਾਹ ਨਹੀਂ ਤਰਜਾ ਹਰ ਸੋਹਣੀ, ਨਦੀਆਂ ਖੂਨ ਦੀਆਂ ਤਰਨੀਆਂ ਪੈਂਦੀਆਂ ਨੇ। ਇੱਥੇ ਕੰਮ ਕੀ ਦੁਨੀਆਂ ਦੀਆਂ ਦੌਲਤਾਂ ਦਾ, ਫੀਸਾਂ ਸਿਰਾਂ ਦੀਆਂ ਭਰਨੀਆਂ ਪੈਂਦੀਆਂ ਨੇ। ਮਾਫ਼ ਕਰਨਾ, ਫੀਸਾਂ ਸਿਰਾਂ ਦੀਆਂ ਭਰਨੀਆਂ ਪੈਂਦੀਆਂ ਨੇ। ਮਾਫ਼ ਕਰਨਾ, ਪੈਂਦੇ ਚੱਬਣੇ ਪੱਥਰ ਰੱਬ ਦੇ ਆਸ਼ਕਾਂ ਨੂੰ, ਮਾਫ਼ ਕਰਨਾ, ਭੁੱਖਾਂ ਲੰਮੀਆਂ ਜਰਨੀਆਂ ਪੈਂਦੀਆਂ ਨੇ। 6-6 ਮਹੀਨੇ ਦੀਆਂ ਭੁੱਖਾਂ ਦੇ ਮਾਰੇ ਸਿੱਖ ਸਾਧ ਸੰਗਤ ਜੀ, ਕਿਸੇ ਨੇ ਸੰਤ ਬਾਬਾ ਈਸ਼ਵਰ ਸਿੰਘ ਰਾੜੇ ਨੇ ਮਹਾਂਪੁਰਖਾਂ ਨੂੰ ਆਖਿਆ ਸੀ, ਪਰ ਲੋਕ ਤੁਹਾਡੀ ਨਿੰਦਾ ਬੜੀ ਕਰਦੇ। ਸੰਤ ਕਹਿੰਦੇ, ਜਿਹਦੀ ਨਿੰਦਾ ਨਹੀਂ ਹੁੰਦੀ ਉਹ ਤਾਂ ਸੰਤੀ ਨਹੀਂ ਹੈ। ਇਹ ਮਹਾਂਪੁਰਖਾਂ ਦੇ ਬਚਨ ਨੇ। ਉਹ ਕਿੱਡਾ ਵੱਡਾ ਜਿਗਰਾ ਸੀ, ਅੱਜ ਤਾਂ ਜ਼ਮਾਨਾ ਬਦਲ ਗਿਆ। ਮੁੱਕ ਦੀ ਗੱਲ ਕਿ ਗੁਰੂ ਕੀ ਸੰਗਤ ਦੇ ਮਾਰਗ ਬੜਾ ਔਖਾ ਹੈ, ਕਹਿਣਾ ਬੜਾ ਸੌਖਾ ਹੈ, ਪਰ ਜੋ ਚੱਲਣਾ ਪੈਂਦਾ ਨਾ, ਇਹ ਇੱਕ ਦਿਨ ਦਾ ਕੰਮ ਨਹੀਂ ਹੈ। ਇਹ ਮਾਰਗ ਤਾਂ ਉਮਰਾਂ ਲਾ ਕੇ ਫਿਰ ਕੁਝ ਬਣਦਾ। ਮਾਫ਼ ਕਰਨਾ, ਗੁਰੂ ਕੀ ਸੰਗਤ, ਅੱਗੇ ਦੱਸਣਾ ਕੀਤਾ, ਇੱਥੇ ਕੰਮ ਕੀ ਚੁਗਲਖੁਰ ਬੰਦਿਆਂ ਦਾ, ਗੱਲਾਂ ਖਰੀਆਂ ਕਰਨੀਆਂ ਪੈਂਦੀਆਂ ਨੇ। ਸੰਤ ਮਹਾਰਾਜ, ਸੰਤ ਬਾਬਾ ਈਸ਼ਵਰ ਸਿੰਘ ਰਾੜੇ ਵਾਲੇ, ਮਾਫ਼ ਕਰਨਾ, ਜੇ ਮਹਾਂਪੁਰਖਾਂ ਦਾ ਜੀਵਨ ਪੜੀਏ ਨਾ, ਇੱਥੇ ਜਦੋਂ ਇੰਗਲੈਂਡ 'ਚ ਆਏ ਨਾ, ਲੈ ਸੰਤ ਇਹੋ ਜਿਹੇ ਥੋੜ੍ਹੇ ਹੁੰਦੇ ਨੇ। ਇੱਕ ਵਾਰੀ ਕਹਿ ਦੇ ਵਾਹਿਗੁਰੂ, ਸੰਤ 'ਤੇ ਜਟਾਵਾਂ ਰੱਖਦੇ ਹੁੰਦੇ ਨੇ, ਕਦੀ ਮਹਾਂਪੁਰਖਾਂ ਦੇ ਜੀਵਨ ਦਾ ਪ੍ਰਕਰਨ ਪੜ੍ਹ ਕੇ ਦੇਖਿਓ ਜੀ। ਸੰਤ 'ਤੇ ਜੀ ਜਿੱਥੇ ਚੁਗਲਖੋਰਾਂ ਵੱਲੋਂ ਚੁਗਲੀਆਂ, ਸੰਤ ਇਵੇਂ ਦੇ ਥੋੜ੍ਹੇ ਹੁੰਦੇ ਨੇ, ਇਹੋ ਜਿਹੇ ਸ਼ਾਹੀ ਠਾਠ ਵਾਲੇ ਕਮਲਟ ਵਾਲੇ ਕੱਪੜੇ ਥੋੜ੍ਹੇ ਪਾਉਂਦੇ ਨੇ, ਸੰਤ ਇੰਝ ਥੋੜ੍ਹੇ ਹੁੰਦੇ ਨੇ, ਸੰਤ ਇੰਝ ਕ ਥੋੜ੍ਹਾ ਕਰਦੇ ਨੇ। ਸੰਤ ਤਾਂ ਮੁੱਕਦੀ ਗੱਲ ਕੀ ਗੁਰੂ ਕੀ ਸੰਗਤ,
ਐਸਾ ਸਮਾਂ ਵੀ ਸੀ ਇੱਥੇ ਵੀ ਸਕੂਲ 'ਚ ਕੀਰਤਨ ਹੋਏ ਸਨ ਇੱਕ ਵਾਰੀ ਕਹਿ ਦੇ ਬਾਹਰ ਪੁਰਾਣੇ ਬੰਦੇ ਬੈਠੇ ਹੋਣਗੇ ਕਹਿੰਦੇ ਬਾਹਰ ਸਕੂਲ 'ਚ ਕੀਰਤਨ ਹੋਏ ਸਨ ਮਹਾਂਪੁਰਖਾਂ ਦੇ ਇੱਥੇ ਵੀ ਤੁਹਾਡੇ ਬਰਮੀਗਾਮ 'ਚ ਮੁੱਕਦੀ ਗੱਲ ਕਿ ਜਦੋਂ ਸਾਊਥ ਵੱਲ ਕੀਰਤਨ ਕੀਤਾ ਬੜਾ ਔਖਾ ਸਾਧ ਦੀ ਪਰਖ ਬੱਲੇ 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 ਇਹ ਬੜੀ ਔਖੀ ਹੈ ਸਤਸੰਗ ਜੀ ਇਹਨਾਂ ਨੂੰ ਸਮਝਣਾ ਹੀ ਬੜਾ ਔਖਾ ਇੱਥੇ ਮਹਾਂਪੁਰਖਾਂ ਨੇ ਸਾਊਥ ਲੰਡਨ 'ਚ ਕੀਰਤਨ ਕੀਤਾ ਅਤੇ ਜਦੋਂ ਜਾਣ ਲੱਗੇ ਤਾਂ ਮਾਇਆ ਇਕੱਠੀ ਕਰਕੇ ਨਾ ਮਹਾਂਪੁਰਖਾਂ ਦੇ ਅੱਗੇ ਪ੍ਰਬੰਧਕ ਕਮੇਟੀ ਨੇ ਜਦੋਂ ਰੱਖੀ ਆਖਿਆ ਬਸੰਤ ਕਹਿੰਦੇ ਆ ਕੀ ਕਹਿਣ ਲੱਗੇ ਬਾਬੇ ਮਾਇਆ ਕੁਝ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ ਮੇਰੇ ਖਿਆਲ ਕਿ ਸ਼ਾਇਦ ਉਦੋਂ ਦੇ ਜ਼ਮਾਨੇ ਦਾ ਉਹ ਕੋਈ 7 ਕੁ ਲੱਖ ਪਾਉਂਡ ਸੀ ਸਾਨੂੰ ਕੀ ਗੱਲ ਕਹਿੰਦੇ ਬਾਬੇ ਇੰਡੀਆ ਲੈ ਜਿਓ ਕਹਿੰਦੇ ਉਹ ਕਾਹਦੇ ਲਈ ਕਹਿੰਦੇ ਉੱਥੇ ਲੰਗਰਾਂ 'ਤੇ ਲਾ ਦਿਓ ਸੰਤ ਕਹਿੰਦੇ ਤੁਹਾਡਾ ਕੀ ਖਿਆਲ ਹੈ ਕਿ ਉੱਥੇ ਲੰਗਰ ਤੁਹਾਡੇ ਪੈਸੇ ਨਾਲ ਚੱਲਦੇ ਨੇ ਇੱਕ ਵਾਰੀ ਕਹਿੰਦੇ ਬਾਹਰ ਅੱਜ ਮੈਨੂੰ 6-7 ਵਾਰੀ ਕਿਹਾ ਨੇ ਹਰਿੰਦਰ ਨੇ ਆਉਂਦਾ ਬਾਬਾ ਜੀ ਤੂੰ ਕੋਈ ਸੇਵਾ ਦੇ ਦੀ ਮੈਂ ਕਿੱਥੋਂ ਸੇਵਾ ਦੇਣੀ ਆ ਕਹਿੰਦੇ ਬਾਹਰ ਮੈਂ ਕਿੱਥੋਂ ਸੇਵਾ ਦੇਣੀ ਆ ਮਾਫ ਕਰਨਾ ਕਹਿੰਦਾ ਤੁਹਾਡੇ ਅਕਾਊਂਟ 'ਚੋਂ ਮੈਂ ਕਿਹੜੇ ਅਕਾਊਂਟ 'ਚ ਮੇਰਾ ਤਾਂ ਕੋਈ ਅਕਾਊਂਟ ਹੀ ਨਹੀਂ ਹੈਗਾ ਕਹਿੰਦਾ ਜਿਹੜਾ ਸੁਸਾਇਟੀ ਦੇ ਨਾਂ ਦਾ ਅਕਾਊਂਟ 'ਚ ਪੈਸੇ ਦੇ ਦੀ ਮੈਂ ਕਾਹਦੇ ਵਾਸਤੇ ਕਹਿੰਦਾ ਇੰਡੀਆ ਲਾ ਲਿਓ ਮੈਂ ਕੀ ਗੱਲ ਇਹ ਕਾਹਦੇ ਨੇ ਚਲਾਓਗੇ ਇੱਥੇ ਤਾਂ ਇੱਥੇ ਰਹਿਣ ਦਿਓ ਇੰਡੀਆ ਬਹੁਤ ਕੁਝ ਦਿੱਤਾ ਰੱਬ ਨੇ ਪੱਲੇ ਖਰਚ ਨਾ ਬੰਨ ਦੇ ਪੱਲੇ ਖਰਚ ਨਾ ਬੰਨ ਦੇ ਪੰਛੀ ਅਤੇ ਦਰਵੇਸ਼ ਤਬਕਾ ਜਿਹਨਾਂ ਨੂੰ ਰੱਬ ਦਾ ਰਿਜਕ ਉਹਨਾਂ ਨੂੰ ਹਮੇਸ਼ ਬੜਾ ਭਰੋਸੇ ਦਾ ਮਾਰਗ ਹੈ ਖਾਲਸਾ ਜੀ ਬਹੁਤ ਭਰੋਸੇ ਦਾ ਮਾਰਗ ਵਿਸ਼ਵਾਸ ਹੁੰਦਾ ਮਹਾਤਮਾ ਦੇ ਪੱਲੇ ਵਿਸ਼ਵਾਸ 'ਤੇ ਆ ਕੇ ਭਗਤੀ ਖਤਮ ਹੋ ਜਾਂਦੀ ਪੂਰੀ ਹੋ ਜਾਂਦੀ ਜਾ ਕੇ ਰਿਹਦੇ ਵਿਸ਼ਵਾਸ ਪ੍ਰਭ ਆਇਆ ਜਾ ਕੇ ਰਿਹਦੇ ਵਿਸ਼ਵਾਸ ਪ੍ਰਭ ਆਇਆ ਤੱਤ ਗਿਆਨ ਸਾਰੇ ਪੜੋ ਤੱਤ ਗਿਆਨ ਤਿਸ ਮਨ ਪ੍ਰਗਟਾਇਆ ਅਤੇ ਮਹਾਂਪੁਰਖ ਰਾੜੇ ਵਾਲੇ ਲੱਗੇ ਕਹਿੰਦੇ ਇੱਥੇ ਲਾ ਦਿਓ ਜੀ ਇੱਥੇ ਲਾ ਦਿਓ ਜੀ ਪਰ ਸਤਸੰਗ ਕਹਿਣ ਲੱਗੇ ਮੁੱਕਦੀ ਗੱਲ ਕਿ ਗੁਰੂ ਕੀ ਸੰਗਤ ਕਈ ਗੱਲਾਂ ਤਾਂ ਕਰਨ ਵਾਲੀਆਂ ਹੈ ਹੀ ਨਹੀਂ ਅੱਜ ਨਾਸਤਿਕ ਦਾ ਜ਼ਮਾਨਾ ਪਰ ਇਹ ਗੱਲਾਂ ਤੁਸੀਂ ਪੱਲੇ ਬੰਨਣੀਆਂ ਨਹੀਂ ਕਹਿੰਦੇ ਜਿਸ ਬੰਦੇ ਨੇ ਰੱਬ ਨੂੰ ਮਿਲਣਾ ਲੈ ਜਾਓ 2 ਗੱਲਾਂ ਹੀ ਲੈ ਜਾਓ ਉਹਦੀ ਗੱਲ ਨਹੀਂ ਇੱਕ ਵਾਰੀ ਕਹਿੰਦੇ ਬਹਿਰ ਕਹਿੰਦੇ ਜਿਸ ਬੰਦੇ ਨੇ ਰੱਬ ਨੂੰ ਮਿਲਣਾ ਜੇ ਕੋਈ ਬੰਦਾ ਚਾਹੁੰਦਾ ਮੈਂ ਰੱਬ ਨੂੰ ਮਿਲਣਾ ਕਹਿੰਦੇ ਨੇ ਦੂਜਿਆਂ ਦੇ ਗੁਣ ਵੇਖੇ ਦੂਜਿਆਂ ਦੇ ਪਰ ਇਹ ਗੱਲ ਗੁਣ ਕਾ ਗਾਹਕ ਜੇ ਮਿਲੇ ਤਾਂ ਗੁਣ ਲਾਖ ਵਿਖਾਏ ਕਹਿੰਦੇ ਦੂਜਿਆਂ ਦੇ ਵੇਖੇ ਗੁਣ ਅਤੇ ਆਪਣੇ ਵੇਖੇ ਅਵਗੁਣ ਆਪਣੇ ਵੇਖੇ ਅਵਗੁਣ ਜਿਹੜਾ ਬੰਦਾ ਦੂਜਿਆਂ ਦੇ ਗੁਣ ਵੇਖਦਾ ਆਪਣੇ ਅਵਗਣ ਦੇਖਦਾ ਉਹਦਾ ਜੀਵਨ ਐਂ ਚੜ੍ਹਦੀ ਕਲਾ ਜਾਂਦਾ ਉਹਦਾ ਜੀਵਨ ਚੜ੍ਹਦੀ ਕਲਾ ਜਾਂਦਾ ਕਿ ਜਦੋਂ ਦੂਜੇ ਦੇ ਗੁਣਾਂ ਨੂੰ ਦੇਖਦਾ ਆਪਣੇ ਅਵਗਣ ਦੇਖਦਾ ਅਤੇ ਕਹਿੰਦਾ ਮਨਾ ਤੂੰ ਤਾਂ ਬਹੁਤ ਪਿੱਛੇ ਖੜਾ ਇੱਕ ਵਾਰੀ ਕਹਿ ਦਿਓ ਬਾਹਰ ਉਹਦਾ ਜੀਵਨ ਕਹਿੰਦੇ ਚੜ੍ਹਦੀ ਕਲਾ ਜਾਂਦਾ ਅਤੇ ਜਿਹੜਾ ਬੰਦਾ ਕਹਿੰਦੇ ਨੇ ਦੂਜੇ ਦੇ ਅਵਗਣ ਦੇਖਦਾ ਦੂਜੇ ਦੇ ਅਵਗੁਣ ਦੇਖਦਾ ਆਪਣੇ ਵੇਖਦਾ ਗੁਣ ਉਸ ਬੰਦੇ ਦਾ ਜੀਵਨ ਢਹਿੰਦੀ ਕਲਾ 'ਚ ਜਾਂਦਾ ਉਸ ਬੰਦੇ ਦਾ ਜੀਵਨ ਢਹਿੰਦੀ ਕਲਾ 'ਚ ਜਾਂਦਾ ਮਹਾਂਪੁਰਖ ਕਹਿੰਦੇ 2 ਗੱਲਾਂ ਤਾਂ ਇਹ ਰੱਖੋ ਯਾਦ ਅਤੇ 2 ਗੱਲਾਂ ਬੜਾ ਔਖਾ ਸਤਸੰਗ ਜੀ ਕਹਿੰਦੇ ਜੇ ਤੁਸੀਂ ਕਿਸੇ ਦਾ ਭਲਾ ਕੀਤਾ ਨਾ ਹਾਂਜੀ ਜੇ ਤੁਸੀਂ ਕਿਸੇ ਦਾ ਭਲਾ ਕੀਤਾ ਉਹ ਭੁੱਲ ਜਾਓ ਪਰ ਭੁਲਾਉਣਾ ਬੜਾ ਔਖਾ ਆਪਾਂ ਕਿਸੇ ਲੱਖਾਂ ਕੰਮ ਕੀਤੇ ਹੋਣ ਅਤੇ ਮਾਫ ਕਰਨਾ ਜ਼ਿੰਦਗੀ 'ਚ ਕੋਈ ਇਹੋ ਜਿਹਾ ਸਮਾਂ ਆਵੇ ਉਹ ਬੰਦਾ ਸਾਡੇ ਕੀਤੇ ਭਲੇ ਨੂੰ ਭੁੱਲ ਜੇ ਆਪਾਂ ਕਹਿੰਦੇ ਹਾਂ ਵੱਡੇ ਵੱਡੇ ਕਹਿੰਦੇ ਨੇ ਯਾਰ ਰੁਪਏ ਦੇ ਵਿੱਚ ਮੈਂ ਆਹ ਕਰਦਾ ਮਰ ਗਿਆ ਆਹ ਵੇਖੋ ਜੀ ਅੱਜ ਸਮਾਂ ਬਣਿਆ ਅਤੇ ਇਹਨੇ ਮੇਰੀ ਸਾਰ ਹੀ ਨਹੀਂ ਲਈ ਕਹਿੰਦੇ ਇੱਕ ਤੁਸੀਂ ਕਿਸੇ ਦਾ ਭਲਾ ਕੀਤਾ ਉਹ ਭੁੱਲ ਜਾਓ ਅਤੇ ਇੱਕ ਤੁਹਾਡਾ ਕਿਸੇ ਨੇ ਬੁਰਾ ਕੀਤਾ ਇਹ ਭੁੱਲ ਜਾਓ ਪਰ ਕਿੱਥੇ ਭੁੱਲ ਜਾਂਗੇ ਮਹਾਰ ਬਾਬਾ ਤਸਮਰ ਦਾ ਇੱਕ ਬਚਨ ਯਾਦ ਆਇਆ ਸੰਤ ਮਾਰ ਦਾ ਬਚਨ ਯਾਦ ਆਇਆ ਮਸਤੂਣ ਬਾਬਾ ਜੀ ਦਾ ਕਿਸੇ ਨੇ ਬੇਨਤੀ ਕੀਤੀ ਬਾਬਾ ਜੀ ਭਜਨ ਕਰਦਾ ਮਨ ਟਿਕਦਾ ਨਹੀਂ ਸੰਤ ਚੁੱਪ ਰਹਿ ਫਿਰ ਬੇਨਤੀ ਕੀਤੀ ਬਾਬਾ ਜੀ ਸਵੇਰੇ ਸਿਮਰਨ ਕਰਦਾ ਮਨ ਨਹੀਂ ਟਿਕਦਾ
संत पीर चोपड़ा जी तीजी बारी आखिया तो संत बाबा हत्थ सिंह मस्तू ने कहिंदे तेरा कोई दुश्मन है? आख्या बाबा जी हैगा। कहिंदे इंज इंज कर जो भजन करदा उन्हूं की कहना हुंदा? कहिंदे जिहड़ा तेरा दुश्मन है ना उन्हूं मित्र की दृष्टि ना वेख, भी इहदे वर्गा तो दुनिया तो कोई बंदा ही नहीं हैगा। एक बारी कह दे वाहिगुरू, इहदे वर्गा तो दुनिया तो कोई चंगा बंदा ही नहीं हैगा। ओनू मित्र की दृष्टि ना देख तेरा मन ठीक जूगा। कहिंदा बाबा जी इत्थे बड़ा मुश्किल है। संत कहिंदे तू की कहना हुंदा? कहिंदा मैं कहना इहदा बेड़ा गर्क हो जे, इहदा रही कख ना। ते संत कहिंदे फिर तू बाणी ते अमल नहीं कीता। जो पातशाह कहिंदे हन माफ करना, जो पातशाह कहिंदे हन जब धारे को बैरी मीत तब लग नेचल ना ही चीत। इंज कर ला भाई तेरा मन टिक जूगा। कहिंदा सत वचन बाबा जी मैं इसे तरह करांगा। जिहड़ियां चौधरां ने सानूं चौधरां रबड़ पासे नहीं लगन दिंदियां। एक बारी कह दे वाहिगुरू, बणिओ ना जिंदगी 'च मारे जाओगे, मारे जाओगे तुहानूं बड़े गुरद्वारे मिलणगे, बड़ी खुशी हुंदी। ढाडी साहिब बैठे ने, गुरद्वारा दमदमा साहिब मिलेगा जी, गुरद्वारा मंजीत साहिब मिलेगा। साढ़े नेड़े भी एक मंजीत साहिब गुरद्वारा, एक एक थां होर भी एक मंजीत साहिब मिलेगा, गुरद्वारा दमदमा साहिब मिलेगा। मेरे ख्याल है कि यहोजे गुरद्वारे बड़े मिलने, तुहानू गुरद्वारा कितने कुर्सी साहब नहीं मिलेगा। डारी कुर्सी वाले माफ करना, डारी कुर्सी वाले माफ करना। जदों डिगदा ना वो उच्चा डिगदा, जिहड़ा पुंजे बैठा कदी नहीं डिगदा। एक बार कह दे वाहिगुरू। तदे भाई गुरदास ने कहा राजा रंक बराबरी, राजा रंक। बाबे नानक ने ऐसी मर्यादा चलाई, संगत एक थां पंगत एक थां। पर बड़ी औखी गल है खालसा जी, जरा ध्यान देने देना पवेगा जिंदगी 'च तब्दीली क्यों नहीं आती। इस करके नहीं आती जो किसी दे कोल है ना बाणी दे ते यकीन है ना। तुहानू एक बार कह दे वाहिगुरू, जे बाणी ते यकीन नहीं फिर तो सानू साडे कर्म ही माड़े ने। मेरे पातशाह फरमाउंदे ने जो पावै भांडे विच वस्त। सारे पढ़ो जी, जो पावै हुण जे भांडे 'च आपां दुध पाया तो मक्खन कितों निकल जूगा? जे भांडे 'च यार पाया तो अमृत किवें निकल जाएगा? इना शरीर रूपी भांडिया दे विच जो पाया ना किसी दे पिया, जो पावै भांडे विच वस्त, जो पावै भांडे विच वस्त। मैं कहना कि कीर्तन 10 घंटे कर देना कोई औखी गल नहीं, सारी जिंदगी कर देना कोई औखी गल नहीं। कीर्तन 5 घंटे 10 घंटे ना सुन लेना ये भी कोई बहुत वड्डी गल नहीं। कीर्तन ना 1 मिनट सुन लेना, 1 तुक सुन के बाणी दी पल्ले बन लेना है, बहुत वड्डी गल है। दुख सुख दोयदर कपड़े, जरा ध्यान देना पवेगा। दुख सुख दोयदर कपड़े पहरे जाए मनुख, तो जिथे बोलन हारीए तो तिथे चंगी, जिथे बोलन हारीए तिथे चंगी। ससा नूहां सन, कई बुढ़िया का सुभाव हुंदा लड़ी जाणगी, इहदे कही जाणगियां सीए स्टाफ दी थानेदार नहीं मंगू। उहनूं इह नहीं पता हुंदा वी इह मेरी नूह है, इहदे नाल मैं लड़ांगी कल मेरा पुत परेशान होएगा। कह दे वाहिगुरू, सियाणी माँ दे विच बड़े गुण हुंदे ने। एक बारी कह दे वाहिगुरू। पुराणियां माइयां असीं अपने अखां नाल देखदे रहे कि 5-5 7-7 मुंडे ने लोकां दे आम हुंदे सन, ते पुराणियां माइयां ने एक बारी कह दे वाहिगुरू, तो उन्हें अपनी गंढ गुथली किसी होर नहीं पढ़ाउणी जिहनूं असीं कहिंदे मनी पॉकट। सत्तां जो किसी ने उन्हूं पढ़ाउणी जद तक जूंदी है, मर जाती भावें। अज कल बीबिया कहिंदियां आह नूह तो चंगी है, आए बड़ी माड़ी आ, जिहड़ी माड़ी उह कित्थे रहेगी वाला पिछों। कहिंदी चंगा लै मगरू फिर जा के। एक बारी कह दे वाहिगुरू, उन्हां बीबियां दे कोल कुछ गुण सन, 5-5 7-7 नूं मैनूं याद आ। साडी अपनी जिंदगी दे विच असी जो अपने परिवार के देखे
ਸਾਡੇ ਅੰਕਲ ਅਤੇ ਸਾਡੀ ਜ਼ਿੰਦਗੀ ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਦਾ 47 ਸਾਲ ਇਕੱਠੇ ਹੀ ਨਿਕਲ ਗਏ। ਬੰਦੇ ਦੀ ਉਮਰ ਖਤਮ ਹੋ ਜਾਂਦੀ ਇੱਕ ਵਾਰੀ ਕਹਿੰਦੇ ਬਹਿਰ ਸਮਾਂ ਨੇੜੇ ਲੱਗਿਆ ਹੁੰਦਾ। ਅਤੇ ਹੁਣ ਸਤਸੰਗ ਜੇ ਤੁਸੀਂ ਰੱਖਣਾ ਪਰਿਵਾਰ ਦੇ ਵਿੱਚ ਪਿਆਰ, ਸਿਆਣੀ ਮਾਂ ਪੁੱਤ ਨੂੰ ਵੀ ਸਮਝਾਉਂਦੀ ਬੇਟਾ ਇੱਕ ਵਾਰੀ ਕਹਿ ਦੇ ਬਹਿਰੂ ਬੇਟਾ ਜੇ ਤੁਹਾਨੂੰ ਪਿਆਰ ਨਾ ਕੀਤਾ ਅੱਜ ਤੁਸੀਂ ਲੜੋਗੇ ਤਾਂ ਘਰ 'ਚ ਕਲੇਸ਼ ਵਧੇਗਾ। ਨੂੰਹ ਨੂੰ ਵੀ ਸਮਝਾਉਂਦੀ ਆ, ਉਹ ਖੈਰ ਮਾਈ ਦਾ ਸੁਭਾਅ ਸੀ ਬੜਾ ਖਰਾਬ, ਉਹ ਮਹਾਤਮੰਤ ਮਹਾਤਮਾ ਜੋ ਸੰਤਨ ਕੀ ਸੁਣ ਸਾਚੀ ਸਾਖੀ, ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੈ ਜੋ ਪੇਖੈ ਆਖੀ, ਸੋ ਬੋਲੈ ਜੋ ਪੇਖੈ ਆਖੀ। ਉਹ ਗੱਲ ਕਹਿੰਦੇ ਨੇ ਜਿਹੜੀ ਉਹਦੇ ਨਿੱਜੀ ਐਕਸਪੀਰੀਅੰਸ ਤਜਰਬੇ 'ਚ ਆਈ ਹੁੰਦੀ ਆ। ਕੋਈ ਪੂਰਨ ਕਮਾਈ ਵਾਲੇ ਮਹਾਂਪੁਰਖ ਗਏ, ਸਤਨਾਮ ਦਾ ਵਾਜਾ ਦਿੱਤਾ, ਇੱਕ ਵਾਰੀ ਕਹਿ ਦੇ ਮਾਫ ਕਰਨਾ, ਸਤਨਾਮ ਦਾ ਵਾਜਾ ਦਿੱਤਾ। ਸੱਸ ਘਰ ਨਹੀਂ ਸੀ, ਨੂੰਹ ਘਰ ਸੀ, ਦੁਪਹਿਰ ਦਾ ਸਮਾਂ ਅਤੇ ਉਹਨੇ ਦਰਵਾਜ਼ਾ ਖੋਲ੍ਹਿਆ, ਕੀ ਦੇਖਿਆ ਮਹਾਤਮਾ ਖੜ੍ਹੇ ਨੇ, ਆਓ ਬਾਬਾ ਜੀ ਜੀ ਆਇਆਂ ਨੂੰ, ਮਹਾਂਪੁਰਖੋ ਕੀ ਛਕਣਾ ਚਾਹੁੰਦੇ ਹੋ, ਕੀ ਚਾਹੀਦਾ? ਆਖਿਆ ਬੇਟਾ ਜੇ ਪਰ ਕੱਚਾ ਸਿੱਧਾ ਹੈਗਾ ਤਾਂ ਕੱਚਾ ਦੇ ਦੇ, ਜੇ ਪੱਕਾ ਭੋਜਨ ਹੈਗਾ ਤਾਂ ਇੱਥੇ ਤੋਂ ਪ੍ਰਸ਼ਾਦ ਛਕ ਜਾਂਦੇ ਹਾਂ। ਉਹਨੇ ਬੜੀ ਸ਼ਰਧਾ ਰੱਖ ਕੇ ਅਤੇ ਪ੍ਰਸ਼ਾਦਾ ਨਾ ਮਾਫ ਕਰਨਾ ਛਕਾਇਆ। ਹੁਣ ਗੱਲ ਕੀ ਹੈ ਕਿ ਅਸੀਂ ਸੁਣਦੇ ਹਾਂ ਪਰ ਅਸੀਂ ਮੰਨਦੇ ਨਹੀਂ, ਗੱਲ ਤਾਂ ਮੰਨਿਆ ਬਣਨੀ ਹੈ। ਇੱਕ ਵਾਰੀ ਕਹਿ ਦੇ ਬਹਿਰੂ ਗੱਲ ਮੰਨਿਆ ਬਣਨੀ, ਮੰਨਿਆ ਅੱਜ ਮੰਨ ਲਓ ਤਾਂ, ਕੱਲ੍ਹ ਮੰਨ ਲਓ ਤਾਂ, ਪਰਸੋਂ ਮੰਨ ਲਓ ਤਾਂ, ਤਰਸੋਂ ਮੰਨ ਲਓ ਤਾਂ। ਉਹਨੇ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਬੇਨਤੀ ਕੀਤੀ, ਬਾਬਾ ਜੀ ਮੇਰੀ ਸੱਸ ਮੇਰਾ ਬੜੀ ਲੜਦੀ ਹੈ ਤਾਂ ਕਿਰਪਾ ਕਰੋ, ਸਾਡੇ ਘਰ 'ਚ ਕਲੇਸ਼ ਬੜਾ ਬਣਿਆ ਰਹਿੰਦਾ ਅਤੇ ਇਹ ਕਲੇਸ਼ ਖਤਮ ਹੋ ਜਾਏ। ਮਹਾਤਮਾ ਨੇ ਆਖਿਆ ਅੱਛਾ। ਮਹਾਤਮਾ ਨੇ ਇੱਕ ਮਣਕਾ ਦਿੱਤਾ, ਜੁਗਤੀਆਂ ਹੁੰਦੀਆਂ ਮਹਾਤਮਾ ਕੋਲ, ਇੱਕ ਮਣਕਾ ਦਿੱਤਾ, ਆਖਿਆ ਬੇਟਾ ਜੀ ਮੰਗ ਜੇ ਮਣਕਾ ਲਓ, ਜਦ ਤੁਹਾਰੀ ਸਸੂ ਆਪਕੇ ਸਾਥ ਲੜਨੇ ਲੱਗੇ ਨਾ ਤਾਂ ਇੰਜ ਕਰੀ, ਤੂੰ ਇਹ ਮਣਕਾ ਨਾ ਦੰਦ ਦੇ ਥੱਲੇ ਰੱਖ ਲਈ, ਦੰਦਾਂ ਦੇ ਵਿੱਚ, ਅਤੇ ਇਹਨੂੰ ਦੱਬੀ ਜਾਈ, ਜਿੰਨੀ ਉਹ ਲੜੇ ਉਹਨਾਂ ਤੋਂ ਦਬਾਈ ਜਾਈ, ਜਿੰਨੀ ਲੜੇ ਦਬਾਈ ਜਾਈ, ਜਿੰਨੀ ਲੜੇ ਉਹਨਾਂ ਦਬਾਈ ਜਾਈ। ਕਹਿੰਦੀ ਸੱਤ ਭਜਨ ਬਾਬਾ ਜੀ, ਮਹਾਤਮਾ ਉਪਦੇਸ਼ ਕਰਕੇ ਚਲੇ ਗਏ, ਹੁਣ ਮਾਈ ਦਾ ਸੁਭਾਅ ਬਣਿਆ ਸੀ, ਜੋ ਪਾਵੈ ਭਾਂਡੇ ਵਿੱਚ ਵਸਤ ਸਾਹ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਜਦੋਂ ਉਹ ਮਾਫ ਕਰਨਾ ਆਈ ਤਾਂ ਉਸੇ ਸੁਭਾਅ ਦੇ ਮੁਤਾਬਕ ਕੀ ਕੀਤਾ, ਝਾੜੂ ਦਿੱਤਾ, ਜੇ ਨਹੀਂ ਕੀਤਾ ਵੋ ਨਹੀਂ ਕੀਤਾ। ਉਹ ਜਦੋਂ ਲੱਗੀ ਵੱਧ ਘੱਟ ਬੋਲਣ ਤਾਂ ਨੂੰਹ ਨੇ ਕੀ ਕੀਤਾ, ਮਣਕਾ ਕੱਟ ਲਿਆ ਅਤੇ ਥੰਦ ਦੰਦਾਂ ਦੇ ਵਿਚਕਾਰ ਰੱਖ ਲਿਆ। ਉਹ ਗਾਲਾਂ ਕੱਢੀ ਜਾਂਦੀ, ਉਹ ਮਣਕਾ ਦਬਾਈ ਜਾਂਦੀ, ਗਾਲਾਂ ਕੱਢੀ ਜਾਂਦੀ, ਮਣਕਾ ਦਬਾਈ ਜਾਂਦੀ। ਇੱਕ ਦਿਨ ਗੁਜ਼ਰਿਆ, ਦੋ ਗੁਜ਼ਰ, ਜਦੋਂ ਲੜਿਆ ਕਰੇ ਮਣਕਾ ਕੱਢ ਕੇ ਦੰਦਾਂ ਦੇ ਵਿਚਕਾਰ ਰੱਖ ਲਿਆ ਕਰੇ। ਕਰਦੇ ਕਰਦੇ ਇੱਕ ਦਿਨ ਸੱਸ ਨੇ ਸੋਚਿਆ, ਮੈਂ ਰੋਜ਼ ਗਾਲਾਂ ਕੱਢਦੀ ਹਾਂ, ਬੋਲਦੀ ਨਹੀਂ, ਅਤੇ ਮੇਰੇ ਵਰਗਾ ਮੂਰਖ ਕੌਣ ਹੋਏਗਾ? ਐਵੇਂ ਨਹੀਂ ਸਨ ਸਿਆਣਿਆਂ ਦੀਆਂ ਕਹਾਵਤਾਂ ਬਣੀਆਂ, ਇੱਕ ਚੁੱਪ ਅਤੇ 100 ਸੁੱਖ। ਮਾਫ ਕਰਨਾ ਇੱਕ ਬੋਲੇ ਅਤੇ 100 ਰੌਲੇ। ਉਹ ਮੁੱਕਦੀ ਗੱਲ ਕੀ, ਘਰ ਦੇ ਵਿੱਚੋਂ ਕਲੇਸ਼ ਜਾਂਦਾ ਰਿਹਾ ਅਤੇ ਅੱਜ ਕਹਿੰਦੇ ਨੇ ਸਮਾਂ ਪਾ ਕੇ ਮਹਾਤਮਾ ਆਏ। ਮਾਈ ਆਖਿਆ ਕਰੀ ਮੇਰੀ ਤੈਨੂੰ ਵੀ ਬੜੀ ਚੰਗੀ, ਉੱਧਰ ਉਹਦਾ ਵੀ ਸੁਭਾਅ ਬਣ ਗਿਆ, ਮਣਕਾ ਰੱਖਣ ਦਾ ਸੁਭਾਅ ਬਣ ਗਿਆ ਉਹਦਾ, ਮਣਕਾ ਰੱਖਣ ਦਾ ਸੁਭਾਅ ਵੀ ਬਣ ਗਿਆ ਉਹਦਾ, ਕਿਉਂਕਿ ਦਿਮਾਗ ਦੇ ਵਿੱਚ ਗੱਲ ਬਹਿ ਗਈ ਕਿ ਦੰਦਾਂ ਨੂੰ ਦਬਾਈ। ਉਹ ਮੁੱਕਦੀ ਗੱਲ ਕਿ ਇਸੇ ਤਰ੍ਹਾਂ ਹੀ ਨਾ, ਪਹਿਲਾਂ ਵਹਿਰੂ ਵਹਿਰੂ ਕਰਨਾ ਪੈਂਦਾ, ਫਿਰ ਮਨ ਟਿਕ ਜਾਂਦਾ, ਕੋਈ ਮਾਲਾ ਨਾ ਕਰਦਾ, ਕੋਈ ਕਿਵੇਂ ਕਰਦਾ, ਫਿਰ ਮਾਲਾ ਵੀ ਛੱਡਣੀ ਪੈਂਦੀ ਹੈ। ਮਾਫ ਕਰਨਾ ਜੇ ਅਨਹਦ ਸ਼ਬਦ ਵਜੰਤਾ, ਸਾਰੇ ਪੜ੍ਹੋ, ਜੇ ਅਨਹਦ ਸ਼ਬਦ ਤੈਂ ਅੰਧ ਕਰੇ ਤੇਰੇ ਸੰਤਾਂ, ਤੈਂ ਅੰਧ ਕਰੇ ਤੇਰੇ ਸੰਤਾਂ, ਤੇਰੇ ਪਿਆਰੇ ਉੱਥੇ ਆਨੰਦ, ਉੱਥੇ ਆਨੰਦ ਕਰਦੇ, ਰਾਮ ਕਰਦੇ। ਅਤੇ ਮਹਾਤਮਾ ਆਏ, ਆਖਿਆ ਬਾਬਾ ਜੀ, ਦਰਵਾਜ਼ਾ ਖੜਕੜਾਇਆ, ਖੋਲ੍ਹਿਆ, ਆਉਂਦੀ ਬਾਬਾ ਜੀ ਵਾਹ ਜੀ, ਬੜੀ ਕਿਰਪਾ ਕੀਤੀ ਜੀ, ਆਉਂਦੀ ਅੱਜ ਤਾਂ ਮੈਂ ਤੁਹਾਡੀ ਨਾਲ ਸਪੈਸ਼ਲ ਸੇਵਾ ਕਰਨੀ ਹੈ, ਬਹੁਤ ਸਪੈਸ਼ਲ ਸੇਵਾ ਕਰਨੀ ਹੈ, ਕਦੇ ਖੀਰਾ ਬਣਾ, ਕਿਤੇ ਕੁਝ ਬਣਾ,
प्रशादा जी छकाया, कहंदी बाबा जी तुहाडे मणके ने बड़ा कम दिता। संत कहंदे बेटा मणके ने कम कदे दिता, कम तो दिता तेरी चुप ने, तू चुप रही, चुप रही ज्ञानी सो बोले, उपकारी मूर्ख से बोले, चख मारी बोलत बोलत बदे बकार। दुनिया की हालत हो जी है, ज्ञानी को ज्ञानी मिले करे ज्ञान की बात। लमदास दी मेरे ख्याल कि सानू अपनी जिंदगी ऐसा कोई गुरसिख नहीं मिले जिदे ना साड़ी ना बनी हो। एक बार कह दे बहरू जद है ही आप प्यो की लाद, एक बार कह दे बहरू जद एक प्यो की लाद हाँ तो फिर असी एक प्यो की लाद, फिर आप आपसी भैन भरा ही हो ना, तो जब भैन भरा हो भैन भरा एक दूसरे प्यार करते होंगे कि नफरत करते होंगे, कार सेवा बल भी मिलते हैं होर भी मिलते हैं, पर सत्संगे जी गल करन ते निबड़नी है। बाबा जी ने कहा करमी आपो अपनी के नेड़े के दूर। सत्संग जी ध्यान देना पवेगा, जदों ना आपां गुरु का बचन मन्नांगे ते साढ़े ते बख्शिश होगी। कसंत कहंदे काम ते दिता तेरी चुप ने, महाराज ज्ञानी सो बोले उपकारी, मूर्ख सो बोले झख मारी। एक बार कह दो बहरू बनता तां जाके गल बनती आ, मुकदी गल की गुरु की संगत कहते ज्ञानी सो बोले उपकारी, मूर्ख सो बोले झख मारी, ते बोलत बोलत बदे बकारा, बिन बोले माफ करना। जरा ध्यान देना पवेगा, तो दो थत्थे सन, ज्ञानी को ज्ञानी मिले, सारे पढ़ो ज्ञानी को ज्ञानी को ज्ञानी मिले करे ज्ञान की बात, करे ज्ञान की, ज्ञानी को ज्ञानी मिले। एक उदासी मत दे महापुरख संसार संगे जी, मैं थानू जिंदगी दे करीब करीब 33-34 साल पिछे लै चले, किसी महात्मा के स्थान पर उन्होंने महापुरशा ने शब्द पढ़िया, चेतना है तो चेत लै निस दिन में प्राणी। ये काफ़ी है जी, ये अगर काफ़ी लिखिया कहो वाहिगुरू माफ करना, नौवें पातशाह का ये शब्द है। जब उन्होंने महात्मा ने हिंदू मत के महापुरख ये शब्द पढ़िया तो सत्संग जी कीर्तन की समाप्ति बाद काफ़ी संत उत्ते बैठे सन, साड़ी उम्र छोटी सी, आम नियर दैट टाइम मेरी जी उम्र कोई 18-19 साल की होगी, 19 तो 20 साल। उन्होंने संतान ने एक एडी वड्डी गल कही, माफ करना मैं सुन के मैनू उस समय गल तो चंगी ना लगी भी, ना संतान की गल कहती क्योंकि बचपना उम्र से सियाणफनी कुछ पले पैन देंदे। फिर मैं बेनती की जो समाप्ति हुई सारे वो संतां दे गल चल पी भी कित्थे कित्थे पहुँचे हो, कह दे बहर। अगे संत पुछया करते सन कि तुसी तुहाडी किहड़ी अवस्था, तुसी जाप किस तरीके नाल करदे हो, बैखरी बाणी का जाप करदे, बैखरी बाणी बोल के जिवें जी पढ़दे सतनाम वाहिगुरू, अगे बसंती बाणी जिथे ख्याल कम करदा, अगे परा बाणी माफ़ करना जिथे बोल भी नहीं हिलते, अगे माफ़ करना सत्संग जी पहले नंबर ते बसंती, दूजे ते मधमा, तीजे ते बसंत, माफ करना बैखरी परा बाणी। इस तरह गुरु की संगत खैर वो गल चलते चलते उन्हां महापुरखा ने ते गल चल पी गुरु की संगत, किसी ने कुछ आख्या, किसी ने कुछ आख्या जी, दसम द्वार की अवस्था, किसी ने कुछ किया जी, किसी ने कुछ किया। उन्होंने संतान को पूछा गया, संत जी तुसी कहंदा मैनू 10 साल हो गए ने, मैं जपजी साहब की इस तुक ते पुजे हाँ कि कर्म खंड की बाणी योर तुथे होर ना की होर, ओ माफ करना सचमुच तुथे योध महाबल सूर, तन मैं राम रहा भरपूर
ਕਹਿੰਦਾ ਜੀ ਮੈਂ ਇੱਥੇ ਤੱਕ ਪੁੱਜਿਆ। ਮਨ 'ਚ ਸ਼ੰਕਾ ਪੈਦਾ ਹੋ ਗਈ, ਮੈਂ ਸੰਤਾਂ ਨੂੰ ਪੁੱਛਿਆ, ਬੇਨਤੀ ਕੀਤੀ, ਬਾਬਾ ਜੀ ਆਪਣੇ ਜੀ ਬਚਨ ਕਹਾ। ਕਹਿੰਦੇ ਬੇਟਾ ਸੱਚਮੁੱਚ ਕਰਕੇ ਦੇਖਣਾ। ਉਹ ਫਿਰ ਸਮਾਂ ਪਾ ਕੇ ਨਾ ਪਤਾ ਲੱਗਾ ਕਿ ਉਹ ਜੋ ਬਾਣੀ ਪੜ੍ਹਦੇ ਸਨ ਉਹਦੇ ਮੁਤਾਬਕ ਆਪਣਾ ਜੀਵਨ ਢਾਲਦੇ ਸਨ। ਇੱਕ ਵਾਰੀ ਕਹਿੰਦੇ ਕੋਈ ਝੂਠੇ ਇਕੱਠੇ ਹੋ ਗਏ ਅਤੇ ਇੱਕ ਝੂਠਾ ਸੀ ਬਹੁਤ ਵੱਡਾ, ਅਤੇ ਹੁਣ ਦੇਖਿਆ ਨਾ ਭਾਈ ਨੰਦ ਲਾਲ ਦੀ ਇੱਕ ਗਜ਼ਲ ਹੁੰਦੀ ਹੈ, ਕਬੂਤਰ ਕਬੂਤਰ ਅਸਤ ਬਾਜ ਬਾਜ ਅਸਤ, ਮਾਫ ਕਰਨਾ ਸਮਝਦੇ ਕਿ ਨਹੀਂ। ਕਹਿੰਦੇ ਕਬੂਤਰਾਂ 'ਚ ਕਬੂਤਰ ਬਹਿੰਦੇ ਜਾ ਕੇ, ਉਹਨਾਂ ਬੈਠਾ ਸਿੰਘ ਨੂੰ ਕੋਈ ਕਹੇ ਸ਼ਰਾਬੀਆਂ 'ਚ ਬਹਿ ਜੇ ਜਾ ਕੇ, ਜਾਂ ਤਾਂ ਫਿਰ ਕਿਰਪਾਨ ਨੂੰ ਹੱਥ ਪਾਊਗਾ ਔਰ ਕੀ ਕਰੂਗਾ ਜਾ ਕੇ। ਉਹਨੇ ਕਬੂਤਰ ਨੇ ਕਬੂਤਰਾਂ 'ਚ ਬੈਠਦੇ ਨੇ, ਬਾਜ ਬਾਜਾਂ 'ਚ ਬੈਠਦੇ ਨੇ, ਗੁਰਸਿੱਖ ਗੁਰਸਿੱਖਾਂ 'ਚ ਬੈਠਦੇ ਨੇ, ਚੋਰ ਚੋਰਾਂ 'ਚ, ਠੱਗ ਠੱਗਾਂ 'ਚ। ਅਤੇ ਮਾਫ ਕਰਨਾ ਇਹ ਜਿਹੜਾ ਬੜੀ ਧਿਆਨ ਦੇਣ ਵਾਲੀ ਗੱਲ, ਇੱਕ ਝੂਠਾ ਅਤੇ ਦੂਜਾ ਉਹਨੂੰ ਬੜਾ ਝੂਠ ਬੋਲਿਆ ਕਰੋ, ਇਹਨੂੰ ਇੱਕ ਝੂਠਾ ਔਰ ਮਿਲ ਪਿਆ। ਹੁਣ ਆਖਿਆ ਯਾਰ ਮੈਂ ਬੜਾ ਵੱਡਾ ਝੂਠਾ। ਕਹਿੰਦਾ ਤੂੰ ਤਾਂ ਝੂਠਾ ਹੈ ਹੀ ਨਹੀਂ, ਮੈਂ ਤੇਥੋਂ ਵੱਡਾ ਝੂਠਾ। ਅਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ, ਸੰਖ ਅਮਰ ਕਰ ਜੈ ਯੋਰ, ਸੰਖ ਗੱਲ ਵੱਢ ਹੱਤਿਆ ਕਮਾਏ, ਸੰਖ ਪਾਪੀ ਪਾਪ ਕਰ ਜਾਏ, ਸੰਖ ਕੁੜਿਆਰ ਊੜੇ ਫਰਾਹੇ। ਸੰਖਾ ਕਹਿੰਦੇ ਝੂਠੇ ਨੇ ਜਿਹੜੇ ਝੂਠ ਬੋਲਦੇ ਫਿਰਦੇ ਆ। ਅਤੇ ਵਾਹਿਗੁਰੂ ਉਹ ਕਹਿੰਦੇ ਠੀਕ ਹੈ ਜੀ। ਉਹਨਾਂ ਕਿਹਾ ਚਲੋ ਅੱਜ ਰਾਜੇ ਨੂੰ ਨਾ ਆਪਾਂ ਰਾਜੇ ਕੋਲ ਜਾ ਕੇ ਝੂਠ ਬੋਲੀਏ, ਮਾਫ ਕਰਨਾ। ਜ਼ਰਾ ਧਿਆਨ ਦੇਣਾ ਪਵੇਗਾ ਗੁਰੂ ਕੀ ਸੰਗਤ 'ਤੇ। ਉਹ ਰਾਜੇ ਦੇ ਦਰਬਾਰ 'ਚ ਜਦੋਂ ਪੁੱਜੇ ਤਾਂ ਕਹਿੰਦੇ ਸਰਕਾਰ ਮੁੱਕਦੀ ਗੱਲ ਕੀ, ਉਹਨੇ ਸੋਚਿਆ ਤੂੰ ਝੂਠ ਬੋਲੀਏ। ਅਤੇ ਕਹਿੰਦੇ ਕੌਣ ਹੋ ਜੀ? ਕਹਿੰਦੇ ਰਾਜੇ ਨੂੰ ਅਸੀਂ ਦੱਸਦੇ ਹੁੰਦੇ ਹਾਂ ਵੀ ਕੋਈ ਬੰਦਾ ਕੀ ਕਰਦਾ। ਰਾਜੇ ਨੇ ਆਖਿਆ ਵੀ ਤੁਸੀਂ ਮੈਨੂੰ ਇਹ ਦੱਸੋ, ਮਾਫ ਕਰਨਾ। ਉੱਥੇ ਵਜ਼ੀਰ ਬੈਠੇ ਸਰ ਰਾਜੇ ਦੇ, ਫਿਰ ਉਹਨਾਂ ਕਿਹਾ ਕੀ ਕਰਦੇ? ਉਹਨਾਂ ਕਿਹਾ ਮਹਾਰਾਜ ਅਸੀਂ ਤਾਂ ਆਪਣਾ ਸਮਾਂ ਪਾਸ ਕਰਦੇ। ਉਹਨੇ ਖੈਰ ਗੱਲ ਚੱਲ ਪਈ, ਵਜ਼ੀਰਾਂ ਦੇ ਵਿੱਚ ਵੀ ਦੋ ਝੂਠੇ ਸਨ। ਉਹਨਾਂ ਜੇ ਗੱਲ ਸ਼ੁਰੂ ਕੀਤੀ ਤਾਂ ਵਜ਼ੀਰ ਕਹਿੰਦੇ ਮਹਾਰਾਜ ਜੀ ਮਾਫ ਕਰਨਾ, ਛੱਡੋ ਪਰਾਂ ਦੀ ਗੱਲ ਕੀ ਲੈਣਾ। ਉਹ ਰਾਜੇ ਨੇ ਵਜ਼ੀਰਾਂ ਨੂੰ ਪੁੱਛਿਆ ਵੀ ਮੇਰੇ ਹੱਥ ਦੇ ਉੱਤੇ, ਮੇਰੀਆਂ ਤਲੀਆਂ ਦੇ ਉੱਤੇ ਵਾਲ ਕਿਉਂ ਨਹੀਂ ਹੈਗੇ, ਕੇਸ ਕਿਉਂ ਨਹੀਂ ਹੈਗੇ, ਵਾਲ ਕਿਉਂ ਨਹੀਂ ਹੈਗੇ? ਇੱਕ ਝੂਠਾ ਬੋਲਿਆ ਜੀ, ਉਵੇਂ ਮਾਫ ਕਰਨਾ। ਇੱਕ ਵਜ਼ੀਰ ਬੋਲਿਆ, ਕਹਿੰਦਾ ਜੀ ਤੁਹਾਡੇ ਹੱਥ ਨੇ ਨਾ ਜਿਹੜੇ ਦਾਨ ਕਰ ਕਰਕੇ ਘੱਸ ਗਏ ਨੇ, ਤੁਸੀਂ ਰਾਜੇ ਜੀ ਇੱਧਰ ਮਹਾਤਮਾ ਰਾਜੇ ਜੀ ਦਾਨ ਦੇ ਦੇ ਕੇ ਘੱਸ ਗਏ ਨੇ। ਅਤੇ ਉਹ ਰਾਜਾ ਕਹਿੰਦਾ ਅੱਛਾ, ਮੇਰੀਆਂ ਤਲੀਆਂ ਦੇ ਵਾਲ ਇਸ ਕਰਕੇ ਘੱਸ ਗਏ ਨੇ ਦਾਨ ਕਰ ਕਰਕੇ? ਅਤੇ ਰਾਜੇ ਨੇ ਮਾਰੀ ਚਾਤੀ। ਰਾਜਾ ਕਹਿੰਦਾ ਵਾਲ ਤਾਂ ਤੁਹਾਡੀਆਂ ਤਲੀਆਂ 'ਤੇ ਵੀ ਨਹੀਂ ਹੈਗੇ, ਤੁਹਾਡੀਆਂ ਤਲੀਆਂ 'ਤੇ ਵੀ ਵਾਲ ਨਹੀਂ ਹੈਗੇ। ਉਹਨੇ ਆਖਿਆ ਮਹਾਰਾਜ ਸੁਣੋ, ਤੁਹਾਡੇ ਹੱਥਾਂ ਦੇ ਵਾਲ ਘੱਸ ਗਏ ਨੇ ਦਾਨ ਕਰ ਕਰਕੇ, ਅਤੇ ਸਾਡੇ ਹੱਥਾਂ ਦੇ ਵਾਲ ਉੱਡ ਗਏ ਨੇ, ਘੱਸ ਗਏ ਨੇ ਦਾਨ ਲੈ ਲੈ ਕੇ, ਮਾਫ ਕਰਨਾ। ਅਤੇ ਰਾਜਾ ਕਹਿੰਦਾ ਅੱਛਾ। ਕਹਿੰਦਾ ਵਾਲ ਤਾਂ ਫਿਰ ਝੂਠ ਦੇ ਕੌਣ, ਕਿਵੇਂ ਰਾਜੇ ਨੂੰ ਝੂਠ ਝੂਠ ਦੇ ਪਿੱਛੇ ਕਿਵੇਂ ਲਾ ਲਿਆ? ਮਾਫ ਕਰਨਾ, ਗੁਰੂ ਕੀ ਸੰਗਤ ਕਿਵੇਂ ਪਿੱਛੇ ਲਾਇਆ? ਅਤੇ ਅੱਗੇ ਕੀ ਕਹਿੰਦੇ ਨੇ? ਉਹ ਰਾਜਾ ਕਹਿੰਦਾ ਮੇਰੀ ਪਰਜਾ ਦੇ ਹੱਥਾਂ ਦੇ ਕਿਸੇ ਦੇ ਵੀ ਵਾਲ ਦੇ ਕਿਸੇ ਦੇ ਵੀ ਹੱਥਾਂ ਦੇ ਨਹੀਂ ਹੈਗੇ। ਅਤੇ ਉਹਨਾਂ ਕਿਹਾ ਮਹਾਰਾਜ ਇਹ ਪਰਜਾ ਨੂੰ ਕੁਝ ਮਿਲਦਾ ਨਹੀਂ, ਇਹਨਾਂ ਦੇ ਹੱਥਾਂ ਦੇ ਵਾਲ ਨਾ ਇਹਨਾਂ ਹੱਥਾਂ ਦੇ ਵਾਲ ਤਲੀਆਂ ਰਗੜ ਰਗੜ ਕੇ ਘੱਸ ਗਏ ਨੇ। ਮਾਫ ਕਰਨਾ, ਤਲੀਆਂ ਰਗੜ ਰਗੜ ਕੇ ਬਸ ਝੂਠ ਨੂੰ ਸੱਚ ਬਣਾ ਦਿੱਤਾ, ਝੂਠ ਨੂੰ ਲਾਤੇ ਪੈਰ। ਅਤੇ ਉਹ ਦੋ ਝੂਠੇ ਪੁੱਜੇ, ਉਹਨਾਂ ਝੂਠਿਆਂ 'ਚ ਫਿਰ ਇੱਕ ਬੋਲਿਆ, ਕਹਿੰਦਾ ਰਾਜਨ ਇੱਕ ਨਵੀਂ ਗੱਲ ਦੱਸਾਂ, ਮਾਫ ਕਰਨਾ। ਇੱਕ ਝੂਠਾ ਬੋਲਿਆ, ਉਹਨਾਂ ਫੈਸਲਾ ਬਣਾਇਆ ਵੀ ਜੋ ਮੈਂ ਕਹਾਂਗਾ ਤੂੰ ਉਹ ਕਹਿਣਾ ਕਿ ਬਿਲਕੁਲ ਠੀਕ ਹੈ। ਇੱਕ ਵਾਰੀ ਕਹਿ ਦੇ ਬਹਿਰੂ, ਦੋਏ ਨਹੀਂ ਕਹਿਣਾ ਕਿ ਗਲਤ ਕਹਿੰਦਾ, ਕਹਿ ਦੇ ਬਹਿਰੂ। ਬਾਣੀ ਦੇ ਵਿੱਚ ਤੁੱਕ ਆਉਂਦੀ ਜੀ, ਚੰਡਾਲ ਝੋਂਪੜੀ ਸਦਾ ਘੂੜ ਘੁਮਾਵਾ, ਕਹਿ ਦੇ ਬਹਿਰੂ। ਇਹ ਬਾਣੀ ਹੈ ਜੀ। ਉਹਨੇ ਇੱਕ ਨੇ ਆਖਿਆ ਵੀ ਮੈਂ ਜਿਹੜੀ ਗੱਲ ਕਰਾਂਗਾ ਨਾ ਤੂੰ ਉਹਦੀ ਪੁਸ਼ਟੀ ਕਰਨੀ ਹੈ, ਉਹਦੀ ਪੁਸ਼ਟੀ ਕਰਨੀ ਹੈ, ਤੂੰ ਇਹ ਨਹੀਂ ਕਹਿਣਾ ਨਹੀਂ। ਉਹ ਕਹਿੰਦਾ ਸਰਕਾਰ, ਰਾਜਾ ਕਹਿੰਦਾ ਕੀ? ਉਹ ਕਹਿੰਦਾ ਮਹਾਰਾਜ ਅੱਜ ਨਾ ਮੈਂ ਇੱਕ ਨਾ ਮਤਲਬ ਹਿਰਨ ਦੇ ਨਾਲ ਤੀਰ ਮਾਰਿਆ, ਕਹਿ ਦੇ ਵੈਰੋ। ਹਿਰਨ ਸਮਝਦੇ ਹੋ? ਡੀਅਰ ਕਹਿੰਦੇ ਜਿਹਨੂੰ, ਮਿਲ ਕੇ ਵੀ ਕਹਿ ਦਿੰਦੇ ਹਾਂ। ਕਹਿੰਦਾ ਤੀਰ ਮਾਰਿਆ ਨਾ,
ਉਹ ਮੇਰਾ ਤੀਰ ਨਾ ਹਿਰਨ ਦੇ ਕੰਨ ਦੇ ਵਿੱਚੋਂ ਅਤੇ ਉਹਦੇ ਇੱਕ ਇੱਕ ਪੈਰ ਦੇ ਵਿੱਚੋਂ ਅਤੇ ਮਾਫ ਕਰਨਾ ਸਿਰ ਦੇ ਵਿੱਚੋਂ ਲੰਘ ਕੇ ਅਤੇ ਸੁਰਾਖ ਕਰ ਗਿਆ। ਰਾਜਾ ਕਹਿੰਦਾ ਇਹ ਕਿਵੇਂ ਹੋ ਸਕਦਾ। ਉਹ ਦੂਜਾ ਕਹਿੰਦਾ ਜੀ ਬਿਲਕੁਲ ਠੀਕ ਆ, ਇਹ ਝੂਠ ਨਹੀਂ ਬੋਲਦਾ, ਬਿਲਕੁਲ ਠੀਕ ਆ। ਕਹਿੰਦਾ ਕੀ ਗੱਲ? ਕਹਿੰਦਾ ਜਦੋਂ ਇਹਨੇ ਤੀਰ ਮਾਰਿਆ ਸੀ ਨਾ, ਕਹਿੰਦਾ ਕੰਨ ਦੇ ਹਿਰਨ ਦੇ ਨਾ ਸੱਜੇ ਕੰਨ ਦੇ ਨਾ ਪਿੱਛੇ ਨਾ ਕਹਿੰਦਾ ਖਾਜ ਹੁੰਦੀ ਸੀ ਪਈ, ਤੋ ਹਿਰਨ ਆਪਣੇ ਪੈਰ ਦੇ ਨਾਲ ਨਾ ਸੱਜੇ ਪੈਰ ਨਾ ਕੰਨ ਦੇ ਕੋਲ ਖਾਜ ਕਰਦਾ ਸੀ ਪਿਆ। ਇਹਨੇ ਕਹਿੰਦਾ ਜੋ ਤੀਰ ਮਾਰਿਆ, ਤੀਰ ਪੈਰ 'ਚ ਵੱਜਾ, ਕੰਨ 'ਚ ਵੱਜਾ ਅਤੇ ਬਾਹਰ ਹੋ ਗਿਆ। ਕਹਿੰਦਾ ਅੱਛਾ ਵਾਹ। ਕਹਿੰਦਾ ਅਤੇ ਦੂਜਾ ਕਹਿੰਦਾ ਇਹ ਤਾਂ ਗੱਲ ਹੀ ਕੋਈ ਨਹੀਂ, ਇੱਕ ਮੈਂ ਦੱਸਦਾ ਗੱਲ। ਰਾਜਾ ਕਹਿੰਦਾ ਤੂੰ ਕੀ ਦੱਸੇਗਾ? ਕਹਿੰਦਾ ਮਹਾਰਾਜ ਮੈਂ ਗਲੇਲਾ ਮਾਰਿਆ। ਗਲੇਲ ਹੁੰਦੀ ਹੈ ਖੇਡੀ, ਜਿਹੜੇ ਪਿੰਡਾਂ ਦੇ ਵਿੱਚ ਬਹੁਤੇ ਲੋਕ ਖੇਡਦੇ ਨੇ, ਗੋਲੀਆਂ ਕਹਿੰਦੇ ਉਹਨੂੰ। ਕਹਿੰਦਾ ਕਬੂਤਰ ਬੈਠਾ ਸੀ ਦਰਖਤ ਦੇ ਉੱਤੇ ਅਤੇ ਕਹਿਣ ਲੱਗਾ ਕਬੂਤਰ ਬੈਠਾ ਸੀ, ਮੈਂ ਕਬੂਤਰ ਦਾ ਨਿਸ਼ਾਨਾ ਕਰਕੇ ਨਾ ਅਤੇ ਮੈਂ ਕਬੂਤਰ ਦੇ ਉੱਤੇ ਮਾਰਿਆ, ਨਿਸ਼ਾਨਾ ਕੀਤਾ। ਉਹ ਕਹਿੰਦਾ ਗੋਲੀਆ ਉਹ ਕਬੂਤਰ ਦੇ ਢਿੱਡ ਦੇ ਉੱਤੇ ਲੱਗਾ ਅਤੇ ਕਹਿੰਦਾ ਕਬੂਤਰ ਦੇ ਢਿੱਡ 'ਤੇ ਗੋਲੀਆਂ ਵੱਜਣ ਨਾਲ ਨਾ ਕਹਿੰਦਾ ਅੱਗ ਲੱਗ ਗਈ ਕਬੂਤਰ ਨੂੰ। ਕਹਿੰਦਾ ਕਬੂਤਰ ਥੱਲੇ ਡਿੱਗ ਪਿਆ ਅਤੇ ਕਹਿੰਦਾ ਉਹਦਾ ਕੀਮਾ ਬਣ ਗਿਆ, ਮਾਸ ਮੁਦਰ ਨੇ ਕੇ ਖਾਂਦੇ ਆ। ਕਹਿੰਦਾ ਮੈਂ ਫਿਰ ਖਾ ਲਿਆ। ਉਹ ਰਾਜਾ ਕਹਿੰਦਾ ਯਾਰ ਆ ਤੁਸੀਂ ਕੀ ਕਰਦੇ ਹੋ? ਉਹਨੂੰ ਕਹਿੰਦਾ, ਉਹ ਦੂਜਾ ਕਹਿੰਦਾ ਜੀ ਬਿਲਕੁਲ ਠੀਕ ਆ, ਇਹ ਝੂਠ ਨਹੀਂ ਬੋਲਦਾ। ਕਹਿੰਦੇ ਬਹਿਰੂ ਇੱਕ ਵਾਰੀ ਫਿਰ, ਕਹਿੰਦੇ ਬਹਿਰੂ ਮਾਫ਼ ਕਰਨਾ। ਉਹ ਕਹਿੰਦਾ ਇਹ ਕਿਵੇਂ ਹੋ ਸਕਦਾ? ਉਹ ਕਹਿੰਦਾ ਮਹਾਰਾਜ ਮੈਂ ਕੋਲ ਖੜੋਤਾ ਸਾਂ, ਜਦ ਇਹਨੇ ਮਾਰਿਆ ਗਲੇਲਾ ਉਸ ਸਮੇਂ ਕਬੂਤਰ ਨੇ ਨਾ ਪੱਥਰ ਚੱਪੇ ਸਨ। ਤੁਸੀਂ ਜਾਣਦੇ ਹੋ ਮੁਰਗੀਆਂ ਆਈਆਂ ਅਤੇ ਕਬੂਤਰ ਹੋਏ ਖਾ ਜਾਂਦੇ ਨੇ ਗੰਦ ਮੰਦ ਸਾਰਾ ਹੀ। ਇਹਨੇ ਚੱਬੇ ਸਨ ਪੱਥਰ ਅਤੇ ਗੋਲੀਆ ਸੀ ਪੱਥਰ ਦਾ ਅਤੇ ਜੋ ਪੇੜ ਦੇ ਉੱਤੇ ਤੁਹਾਨੂੰ ਪਤਾ ਪੱਥਰ 'ਤੇ ਪੱਥਰ ਕਹਿੰਦਾ ਰਗੜੀਏ ਅਤੇ ਅੱਗ ਲੱਗ ਜਾਂਦੀ। ਮਾਫ਼ ਕਰਨਾ ਅਤੇ ਇਹ ਕਹਿੰਦਾ ਜਦੋਂ ਮਾਰਿਆ ਨੇ ਗੋਲੀਆ, ਮਹਾਰਾਜ ਤੱਦੇ ਫਰਮਾਉਂਦੇ ਹਨ ਸਾਂ ਕੁੜਿਆਰ ਕੂੜੇ ਫਿਰ ਆਏ। ਕਹਿੰਦੇ ਦੁਨੀਆਂ 'ਚ ਕਰੋੜਾਂ ਕਹਿੰਦੇ ਝੂਠੇ ਝੂਠੇ ਕਮਾਉਂਦੇ ਫਿਰਦੇ ਹਨ। ਕਹਿੰਦਾ ਫਿਰ ਮਹਾਰਾਜ ਕਬੂਤਰ ਥੱਲੇ ਡਿੱਗ ਪਿਆ, ਕਬੂਤਰ ਦੇ ਰੋੜੇ ਨਾਲ ਰੋੜਾ ਵੱਜਣ ਨਾਲ ਉਹ ਅੱਗ ਲੱਗ ਗਈ। ਕਹਿੰਦਾ ਥੱਲੇ ਡਿੱਗਿਆ, ਥੱਲੇ ਸੁੱਕੇ ਕੱਖ ਸਣ ਪਏ ਅਤੇ ਉਹਦੇ ਕਬੂਤਰ ਸੜ ਗਿਆ ਅਤੇ ਫਿਰ ਇਹਨੇ ਖਾ ਲਿਆ। ਇਹ ਕਹਿੰਦਾ ਮੇਰੇ ਸਾਹਮਣੇ ਖਾਧਾ, ਮੈਂ ਵੀ ਵਿੱਚੋਂ ਖਾਧਾ ਸੀਗਾ। ਮਾਫ਼ ਕਰਨਾ ਗੁਰੂ ਕੀ ਸੰਗਤ, ਪਰ ਬਾਬਾ ਜੀ ਕਹਿੰਦੇ ਇੱਥੇ ਝੂਠ ਨਹੀਂ ਚੱਲਣਾ, ਇੱਥੇ ਕੂੜ ਨਖੁੱਟੇ ਨਾਨਕਾ। ਇੱਕ ਵਾਰੀ ਕਹਦੇ ਬਹਿਰੂ, ਇੱਕ ਵਾਰੀ ਫਿਰ ਕਹਦੇ ਬਹਿਰੂ, ਕੂੜ ਨਖੁੱਟੇ ਨਾਨਕਾ ਓੜਕ ਸੱਚ, ਓੜਕ ਸੱਚ ਰਹੀ। ਇੱਥੇ ਮੇਰੇ ਪਾਤਸ਼ਾਹ ਕਹਿੰਦੇ ਗੱਲ ਮੰਨਿਆ ਬਣਨੀ ਹੈ, ਅੱਜ ਮੰਨ ਲੈ ਤਾਂ ਕੱਲ੍ਹ ਮੰਨ ਲੈ ਤਾਂ ਭਗਤੀ ਦਿਖਾਵੇ ਦਾ ਨਾਂ ਨਹੀਂ ਹੈ। ਇੱਕ ਵਾਰੀ ਕਹਦੇ ਬਹਿਰੂ, ਭਗਤੀ ਦਿਖਾਵੇ ਦਾ ਨਾਂ ਨਹੀਂ ਹੈ। ਬਾਬਾ ਨੰਦ ਸਿੰਘ ਅਤੇ ਬਾਬਾ ਮਾਹਰ ਨਾਮ ਸਿੰਘ ਭੁੱਚੋ ਵਾਲਿਆਂ ਦੇ ਚਰਨਾਂ 'ਚ ਗਏ ਨੇ ਨਾ। ਇੱਕ ਵਾਰੀ ਕਹਦੇ ਬਹਿਰੂ, ਮਾਫ਼ ਕਰਨਾ, ਭੁੱਚੋ ਵਾਲਿਆਂ ਦੇ ਚਰਨਾਂ 'ਚ ਗਏ ਨੇ। ਉਦੋਂ ਜਾਣ ਤੋਂ ਪਹਿਲਾਂ ਬਾਬਾ ਨੰਸ ਨੂੰ ਗੁਰੂ ਨਾਨਕ ਸਾਹਿਬ ਦੇ ਪ੍ਰਤੱਖ ਦਰਸ਼ਨ ਹੋ ਗਏ ਸਨ। ਕਿਸੇ ਨੇ ਬਾਬਾ ਨੰਸ ਨੂੰ ਆਖਿਆ ਗੱਲ ਨਾ ਮਹਾਂਪੁਰਖਾਂ ਦੇ ਕੋਲ ਜਾ ਕੇ ਬਣਨੀ ਹੈ, ਔੜ ਰੱਬੀ ਭੇਦ ਨੇ ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸਮੁਕਤਾ ਹੋਏ, ਸੁਣ ਮੀਤਾ ਨਾਨਕ ਬਨਮੰਤਾ ਸਾਧ ਜਨਾ ਕੀ। ਅੱਜ ਕਥਾ ਸਤਸੰਗ ਤੇ ਆਉਣਾ, ਤੁਹਾਨੂੰ ਦਰਸ਼ਨ ਕਰਾਵਾਂਗੇ, ਬੜੀ ਵੇਖਣ ਵਾਲੀ ਗੱਲ ਹੈ। ਕਹਿੰਦੇ ਨੇ ਬਾਬਾ ਨੰਦ ਸਿੰਘ ਜਦੋਂ ਬਾਬਾ ਮਾਹਰ ਨਾਮ ਸਿੰਘ ਦੇ ਚਰਨਾਂ 'ਚ ਗਏ ਨਾ, ਜਦੋਂ ਬਾਬਾ ਮਾਹਰ ਨਾਮ ਸਿੰਘ ਦੇ ਚਰਨਾਂ 'ਚ ਗਏ ਤਾਂ ਗੁਰੂ ਕਿਸਮ ਮਹਾਂਪੁਰਖ ਨੇ ਮੱਥਾ ਟੇਕ ਕੇ ਨਮਸਕਾਰ ਕੀਤੀ, ਬਾਬਾ ਜੀ ਕੋਈ ਕਿਰਪਾ ਕਰੋ। 12 ਸਾਲ, ਇੱਕ ਵਾਰੀ ਕਹਿ ਦੇ ਬਾਹਰ, ਅੱਜ ਕੱਲ੍ਹ ਤਾਂ ਅਸੀਂ ਦੂਜੇ ਦਾ ਨਾਂ ਹੀ ਨਹੀਂ ਸੁਣ ਕੇ ਰਾਜੀ। ਮੈਂ ਹਰ ਬੰਦੇ ਦਾ ਸਤਿਕਾਰ ਕਰਦਾ, ਹਰ ਬੰਦੇ ਦਾ, ਚਾਹੇ ਮਾਫ਼ ਕਰਨਾ। ਕਿਤੇ ਭਾਈ ਰਣਜੀਤ ਸਿੰਘ ਦਾ ਜੀਵਨ ਪੜ੍ਹ ਕੇ ਵੇਖੋ, ਅਖੰਡ ਕੀਰਤੀਆਂ 'ਚ ਮੈਂ ਪੜ੍ਹਿਆ, ਬਾਬਾ ਰਣਜੀਤ ਸਿੰਘ ਦੀਆਂ ਜੇਲ੍ਹ ਚਿੱਠੀਆਂ ਪੜ੍ਹ ਕੇ ਵੇਖੋ, ਏਡਾ ਉੱਚਾ ਜੀਵਨ ਭਾਈ ਸਾਹਿਬ ਭਾਈ ਰਣਜੀਤ ਸਿੰਘ ਦਾ। ਅੱਜ ਕੱਲ੍ਹ ਤਾਂ ਆਪਾਂ ਲੜੀ ਜਾਂਦੇ ਹਾਂ, ਕਹਿੰਦੇ ਬਹਿਰੂ ਏਡਾ ਉੱਚਾ ਜੀਵਨ ਭਾਈ ਰਣਜੀਤ ਸਿੰਘ ਦਾ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਜਾ ਕੇ ਸਰਦਾਰ ਭਗਤ ਸਿੰਘ ਨੂੰ ਅੰਮ੍ਰਿਤ ਛਕਾਇਆ ਸੀ ਖਾਲਸਾ ਜੀ। ਇੱਕ ਵਾਰੀ ਫਿਰ ਕਹਿ ਦਿਓ ਬਹਿਰੂ, ਕਦੇ ਪੜ੍ਹ ਕੇ ਤਾਂ ਵੇਖੋ ਕਿਤੇ ਮਹਾਂਪੁਰਖਾਂ ਦੇ ਜੀਵਨ
ਆ ਬਾਬਾ ਮਹਾਰ ਨਾਮ ਸਿੰਘ ਪੁੱਛੋ ਵਾਲੇ ਕਹਿੰਦੇ ਤਾਂ ਸਥਾਨ 'ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਪਰ ਬਾਬਾ ਮਹਾਰ ਨਾਮ ਸਿੰਘ ਦੇ ਅੱਖਾਂ 'ਚ ਨੇਤਰਾਂ ਦੇ ਵਿੱਚ ਮਛੈਲਾਂ ਜਗਦੀਆਂ ਸਨ। ਬਾਬਾ ਮਹਾਰ ਨਾਮ ਸਿੰਘ ਨੂੰ ਕਿਸੇ ਨੇ ਆਖਿਆ ਸਾਡੇ ਵਰਗੇ ਨੇ, ਸੰਤ ਜੀ ਗੱਲ ਤੁਸੀਂ ਬਾਣੀ ਦੀ ਕਰਦੇ ਹੋ, ਗੱਲਾਂ ਤੁਸੀਂ ਬਾਣੀ ਦੀਆਂ ਕਰਦੇ ਹੋ ਅਤੇ ਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ। ਬਾਬਾ ਮਹਾਰ ਨਾਮ ਸਿੰਘ ਨੇ ਆਖਿਆ ਹੋਏ ਮੈਂ ਕਦੋਂ ਚਾਹੁੰਦਾ ਕਿ ਇੱਥੇ ਸਥਾਨ 'ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਾ ਹੋਵੇ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਉਹ ਮੈਂ ਤਾਂ ਚਾਹੁੰਦਾ ਸਥਾਨ 'ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਵਾਸਤੇ ਵੀ ਕਿਸੇ ਜੀਵਨ ਦੀ ਲੋੜ ਹੈ। ਕਹਿੰਦੇ ਨੇ ਆਨੰਦ ਸਿੰਘ ਬੈਠਾ ਸਾਡੇ ਕੋਲ, 6 ਸਾਲ ਹੋ ਗਏ ਆਨੰਦ ਸਿੰਘ ਨੂੰ ਸਾਡੇ ਚਰਨਾਂ 'ਚ ਸੇਵਾ ਕਰਦਿਆਂ ਨੂੰ। ਕਹਿੰਦੇ 6 ਸਾਲ ਹੋਰ ਲੱਗਣਗੇ ਅਤੇ ਫਿਰ ਇਹ ਆਨੰਦ ਸਿੰਘ ਦੁਨੀਆ ਨੂੰ ਦੱਸੂਗਾ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਵੇਂ ਕਰੀਦਾ। ਬੱਲੇ ਬੱਲੇ ਬੱਲੇ, ਆਹ ਜ਼ਮਾਨਾ ਬਦਲ ਗਿਆ ਸੰਤ ਗੁਰੂ ਨਾਨਕ ਦੀ ਇਹ ਸੰਗਤ। ਕਹਿੰਦੇ ਮਹਾਂਪੁਰਖਾਂ ਨੇ ਆਪਣੇ ਵਰਗਾ ਬਣਾਉਂਦੇ ਨੇ, ਅੰਬ ਦੇ ਅੰਬ ਦੀ ਥਾਂ 'ਤੇ ਅੰਬ ਹੀ ਲਾ ਕੇ ਜਾਂਦੇ ਨੇ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਅੰਬ ਦੀ ਥਾਂ 'ਤੇ ਅੰਬ ਹੀ ਲਾ ਕੇ ਜਾਂਦੇ ਨੇ, ਜੀਵਨ ਦੇ ਕੇ ਜਾਂਦੇ ਨੇ। ਮੁੱਕਦੀ ਗੱਲ ਕਿ ਗੁਰੂ ਕੀ ਸੰਗਤ। ਕਹਿੰਦੇ ਨੇ ਕਿ ਆਹ ਲਹਿਰਾ ਘੱਗਾ ਪੈਂਦਾ ਇੱਧਰ, ਲਹਿਰਾ ਗਾਗਾ ਵੀ ਕਹਿ ਦਿੰਦੇ ਨੇ, ਬਹੁਤ ਵੱਡਾ ਕਹਿੰਦੇ ਨੇ ਕਿ ਜੌੜ ਸੀ, ਛੱਪੜ ਜੌੜ, ਬੜਾ ਗਹਿਰਾ ਪਾਣੀ ਅਤੇ ਜੌੜ ਦੇ ਕੰਢੇ 'ਤੇ ਸੀ ਇੱਕ ਬਰੂਟੇ ਦਾ ਦਰਖਤ, ਬਰੂਟਾ ਸਮਝਦੇ ਬੜ, ਅਤੇ ਬਾਬਾ ਆਨੰਦ ਸਿੰਘ ਹੁਕਮ ਸੀ ਬਾਬਾ ਮਹਾਰ ਨਾਮ ਸਿੰਘ ਦਾ, ਉਹਦੇ ਦਰਖਤ ਜਿਹਦੀ ਜਾਨ ਦੇਖਿਆ ਨਾ ਤੁਸੀਂ, ਯੂ ਨੋ ਵੈਰੀ ਵੈਲ ਦੇਰ ਆਰ ਸੋ ਮੈਨੀ ਟਰੀਜ ਸਟੈਂਡ ਆਨ ਦਾ ਟੈਂਕ ਆਫ ਦਾ ਰੀਵਰਸ, ਦਰਿਆਵਾਂ ਦੇ ਕਿਨਾਰੇ 'ਤੇ ਜਿਹੜੇ ਦਰਖਤ ਖੜ੍ਹੇ ਨੇ ਉਹਨਾਂ ਦੀਆਂ ਟਾਹਣੀਆਂ ਦਰਿਆ ਵੱਲ ਜਾਂਦੀਆਂ ਨੇ। ਪਰ ਬਹੁਤ ਘੱਟ ਬੰਦਿਆਂ ਨੂੰ ਪਤਾ ਬਾਬੇ ਨਾਨਕ ਨੇ ਸਾਨੂੰ ਯੁਕਤੀਆਂ ਦੱਸੀਆਂ। ਕਿਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ, ਡੇਰਾ ਬਾਬਾ ਨਾਨਕ ਦੀ ਧਰਤੀ 'ਤੇ ਜਿੱਤੇ ਰੰਧਾਵੇ ਦੇ ਖੂਹ 'ਤੇ ਵੈਲ। ਮੈਨੂੰ ਥੋੜ੍ਹਾ ਸਮਝਾਉਣ ਲੱਗਿਆ ਥੋੜ੍ਹਾ ਕਈ ਗੱਲਾਂ, ਇੱਥੇ ਬੱਚੇ ਨਵੇਂ ਨੇ। ਕਹਿੰਦੇ ਨੇ ਜਿੱਤੇ ਰੰਧਾਵੇ ਦੇ ਖੂਹ ਦੀ ਕੰਧ 'ਤੇ ਗੁਰੂ ਨਾਨਕ ਸਾਹਿਬ ਨੇ 22 ਸਾਲ ਅੰਮ੍ਰਿਤ ਵੇਲਾ ਸੰਭਾਲਿਆ। ਜਿਹੜੇ ਕਹਿੰਦੇ ਨੇ ਜਿੱਦਾਂ ਜਦ ਅੰਮ੍ਰਿਤ ਵੇਲੇ ਬਹਿੰਦੇ ਨੀਂਦ ਆਉਂਦੀ, ਇੱਕ ਪਾਸੇ 100 ਫੁੱਟ ਡੂੰਘਾ ਖੂਹ ਹੋਵੇ ਅਤੇ ਦੂਜੇ ਪਾਸੇ ਉਸ ਖੂਹ ਦੀ ਦੀਵਾਰ ਦੇ ਉੱਤੇ ਕੰਢੇ 'ਤੇ ਤੁਸੀਂ ਬੈਠੇ ਹੋਵੋ, ਜੋ ਟਹਿਲ ਮੀ ਕਿ ਤੁਹਾਨੂੰ ਨੀਂਦ ਆ ਜਾਏਗੀ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਮਾਫ ਕਰਨਾ, ਇੱਕ ਤਾਂ ਦੱਸਿਆ ਮਨ ਹੱਠ ਕਿਹਨੇ ਨਾ ਪਾਇਓ, ਸਭ ਥੱਕੇ ਕਰਮ। ਪਰ ਦੂਜੇ ਪਾਸੇ ਕੀ ਕਿਹਨਾਂ ਦੀ ਅਰਦਾਸ ਹੁੰਦੀ ਜੀ, ਜਿਹਨਾਂ ਹੱਠੀਆਂ ਜਪੀਆਂ ਤਪੀਆਂ ਨਾਮ ਜਪਿਆ ਵੰਡ ਛਕਿਆ ਹੱਠੀਆਂ। ਬੱਲੇ ਬੱਲੇ ਬੱਲੇ, ਇੰਨਾ ਹੱਠ। ਕਹਿੰਦੇ ਨੇ ਕਿਤੇ ਬਾਬਾ ਆਨੰਦ ਸਿੰਘ ਬੈਠੇ ਨੇ ਉੱਧਰ ਬਰੂਟੇ ਦਰਖਤ ਦੇ ਟਾਹਣ 'ਤੇ, ਪਰ ਕਹਿੰਦੇ ਨੇ ਸਵੇਰੇ ਕਦੇ ਅੰਮ੍ਰਿਤ ਵੇਲੇ ਅੱਖ ਲੱਗ ਗਈ, ਰਾਤ ਦੇ ਕੋਈ 3 ਕੁ ਵਜੇ ਦਾ 3:30 ਵਜੇ ਦਾ ਸਮਾਂ ਸੀ, ਅੱਖ ਲੱਗ ਗਈ ਅਤੇ ਬਾਬਾ ਆਨੰਦ ਸਿੰਘ ਕਹਿੰਦਾ ਨਾ ਕਿ ਉਹ ਸਰੋਵਰ ਦੇ ਵਿੱਚ ਡਿੱਗ ਪਏ, ਜਿਹੜਾ ਥੱਲੇ ਸਰੋਵਰ ਸੀ, ਅਤੇ ਸਰੋਵਰ ਦੇ ਵਿੱਚ ਪੈਸਣ ਕਿ ਕਰਦੇ ਕੰਢੇ, ਉਹ ਕੰਢੇ ਚੁੱਭ ਗਏ। ਬਾਬਾ ਮਹਾਰ ਨਾਮ ਸਿੰਘ ਪੁੱਛੋ ਵਾਲੇ ਕਹਿੰਦੇ ਬਾਬਾ ਆਨੰਦ ਸਿੰਘ ਫੜ ਕੇ ਅਤੇ ਜਿਹੜੇ ਕੰਢੇ ਕੁੰਡੇ ਕੱਢੇ ਸਨ ਚੁੱਭੇ ਸਨ ਉਹ ਕੱਢੇ। ਮਾਫ਼ ਕਰਨਾ, ਅੱਜ ਦਾ ਜ਼ਮਾਨਾ ਬੜੀ ਦੂਰ ਚਲਾ ਗਿਆ, ਜੋ ਕੰਢੇ ਕੱਢਿਆ ਕਿ ਚੱਲ ਉੱਥੇ। ਕਹਿੰਦੇ ਨੇ 12ਵਾਂ ਵਰ੍ਹਾ ਪੂਰਾ ਆਉਣ ਵਾਲਾ ਸੀ, ਬਾਬਾ ਆਨੰਦ ਸਿੰਘ ਦੀ ਧਾਰ ਨਿਕਲ ਗਈ। ਉਹ 12 ਸਾਲ ਨਿਕਲ ਗਏ, 12 ਸਾਲ ਨਿਕਲ ਗਏ ਮਹਾਂਪੁਰਖਾਂ ਕੋਲ ਆਏ, ਇੱਥੇ ਨਹੀਂ ਸਨ ਆਏ ਤਾਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਤਾਂ ਉਦੋਂ ਵੀ ਹੋ ਜਾਂਦੇ ਸਨ, ਪਰ ਇੱਥੇ ਅੰਮ੍ਰਿਤ ਵੇਲੇ ਦਾ ਟਾਈਮ ਹੈ, ਰਾਤ ਦੇ 1 ਵਜੇ ਦਾ ਸਮਾਂ। ਬਾਬਾ ਆਨੰਦ ਸਿੰਘ ਜੀ ਉੱਚੀ ਚ ਰੋਣ ਲੱਗ ਪਏ, ਬਾਣੀ ਤੋਂ ਕਹਿੰਦੀ ਜੀ ਸਹਿ ਕੀ ਸਾਰ ਸੁਹਾਗਣ ਜਾਣੇ, ਸਹਿ ਕੀ ਸਾਰ ਸੁਹਾਗਣ ਜਾਣੇ। ਜਦੋਂ ਬਾਬਾ ਆਨੰਦ ਸਿੰਘ ਉੱਚੀ ਉੱਚੀ ਰੋਣ ਲੱਗ ਪਿਆ, ਬਾਬਾ ਮਹਾਰ ਨਾਮ ਸਿੰਘ ਜਿਸ ਕਮਰੇ 'ਚ ਰਹਿੰਦੇ ਸਨ ਬਾਹਰ ਆਏ, ਆ ਕੇ ਮਹਾਂਪੁਰਖਾਂ ਨੇ ਆਖਿਆ ਆਨੰਦ ਸਿੰਘ ਰੋਂਦਾ ਕਿਉਂ ਆ? ਆਖਿਆ ਮਹਾਰਾਜ 12 ਵਰੇ ਤੁਹਾਡੇ ਚਰਨਾਂ 'ਚ ਹੋ ਗਏ ਆਇਆਂ ਨੂੰ, ਪਤਨੀ ਪਤੀ ਵਰਤਾ ਹੋਵੇ ਅਤੇ ਪਤੀ ਸਾਰ ਨਾ ਲਵੇ, ਪਤਨੀ ਰੋਵੇਗੀ ਹੋਰ ਕੀ ਕਰੇਗੀ। ਆਖਿਆ ਆਨੰਦ ਸਿੰਘ ਕੀ ਚਾਹੁੰਦਾ ਕਿ ਉਹ ਕਮਰੇ ਦਰਸ਼ਨ ਕਰਾਵਾਂਗੇ ਜਿੱਥੇ ਅੱਜ ਤੱਕ ਵੀ ਜਿਸ ਕਮਰੇ 'ਚ ਕੋਈ ਲਾਈਟ ਨਹੀਂ। ਇੱਕ ਵਾਰੀ ਕਹਿ ਦਿਓ ਮੈਂ, ਮਾਫ਼ ਕਰਨਾ, ਟਿਊਬ ਫਿਊਜ਼ ਹੋ ਜਾਂਦੀ, ਬਲਬ ਲਾਓ ਬਲਬ ਫਿਊਜ਼ ਹੋ ਜਾਂਦਾ ਜਿੱਥੇ ਕੋਈ ਲਾਈਟ ਨਹੀਂ ਅੱਜ ਤੱਕ ਵੀ। ਜਿਸ ਕਮਰੇ 'ਚ ਬਾਬਾ ਆਨੰਦ ਸਿੰਘ ਨੂੰ ਬਾਬਾ ਮਹਾਰ ਨਾਮ ਸਿੰਘ ਨੇ ਆਖਿਆ ਤੂੰ ਚਾਹੁੰਦਾ ਕੀ ਹੈ? ਆਖਿਆ ਮਰ 12 ਸਾਲ ਹੋ ਗਏ ਨੇ, ਮਾਫ਼ ਕਰਨਾ ਗੁਰੂ ਕੀ ਸੰਗਤ, ਸੰਤਨ ਕੀ ਸੁਣ ਸਾਚੀ ਸਾਖੀ,
ਸੋ ਬੋਲਣ ਜੋ ਵੇਖਿਆ ਆਖੀ ਆਖਿਆ ਬਾਬਾ ਜੀ 12 ਸਾਲਾਂ 'ਚ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਜਿਹੜੇ ਹੁੰਦੇ ਸਨ ਉਹ ਵੀ ਜਾਂਦੇ ਰਹਿ ਅਤੇ ਆਖਿਆ ਨਾ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਬਾਬਾ ਮਾਰ ਨਾਮ ਸੁਣਿਆ ਆਖਿਆ ਆਖਿਆ ਨਾਨਕ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਦੀ ਗੱਲ ਕਰਦਾ ਫਿਰ ਤੂੰ ਕਹੇਂਗਾ ਗੁਰੂ ਅੰਗਦ ਦੇ ਮਾਰ ਦੇ ਦਰਸ਼ਨ ਕਰ ਦਿਓ ਮਹਾਂਪੁਰਖਾਂ ਨੇ ਇਹ ਹੱਥ ਦਾ ਇਸ਼ਾਰਾ ਕੀਤਾ ਆਖਿਆ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ ਕਰ ਲਾ ਦਸਾਂ ਪਾਤਸ਼ਾਹੀਆਂ ਦੇ ਆਸਣ ਲੱਗੇ ਨੇ ਖਾਲਸਾ ਦਸਾਂ ਪਾਤਸ਼ਾਹੀਆਂ ਦੇ ਆਸਣ ਮਾਫ਼ ਕਰਨਾ ਗੁਰੂ ਕੀ ਸੰਗਤ ਸੋ ਧਨਵੰਤ ਪਤਵੰਤ ਕੁਲਵੰਤ ਜੀਵਨ ਮੁਕਤ ਜਿਸ ਹਿਰਦੇ ਭਗਵੰਤ ਮਾਫ਼ ਕਰਨਾ ਖਾਲਸਾ ਜੀ ਐਵੇਂ ਨਹੀਂ ਕਿਹਾ ਮਨ ਮੇਰੇ ਤਿੰਨ ਕੀ ਓਟ ਲੈ ਮਨ ਮੇਰੇ ਤਿੰਨ ਕੀ ਓਟ ਲੈ ਕਿਸੇ ਨੇ ਕਿਹਾ ਸੀ ਬਾਬਾ ਨੰਦ ਸਿੰਘ ਨੂੰ ਆਖਿਆ ਸੀ ਸ਼ੰਕੇ ਪੈਦਾ ਹੋ ਜਾਂਦੇ ਨੇ ਇੱਕ ਵਾਰੀ ਕਹਿ ਦੇ ਬਹਿਰੂ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਰਸ਼ਨ ਹੁੰਦੇ ਨੇ ਮਾਫ਼ ਕਰਨਾ ਬਾਬਾ ਨੰਦ ਸਿੰਘ ਜੀ ਚੁੱਪ ਕਰ ਗਏ ਆਖਿਆ ਜੀ ਬਾਬਾ ਜੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਾਹਿਬ ਦਰਸ਼ਨ ਹੁੰਦੇ ਨੇ ਮਹਾਂਪੁਰਖ ਫਿਰ ਚੁੱਪ ਮਾਫ਼ ਕਰਨਾ ਜਿਵੇਂ ਪਤੀ ਵਰਤਾ ਔਰਤ ਪਤੀ ਦੇ ਪਿਆਰ ਦੀ ਗੱਲ ਕਿਸੇ ਕੋਲ ਨਹੀਂ ਕਰਦੀ ਇਵੇਂ ਰੱਬ ਦੇ ਪਿਆਰੇ ਰੱਬ ਦੇ ਪਿਆਰ ਦੀ ਗੱਲ ਕਿਸੇ ਹੋਰ ਕੋਲ ਨਹੀਂ ਕਰਦੇ ਤਦੇ ਕਿਹਾ ਨਾ ਫਰੀਦਾ ਸਾਬਰੇ ਅੰਦਰ ਸਾਬਰੀ ਤਨ ਇਵੇਂ ਜਲੇਣ ਹੋਣ ਨਜ਼ੀਕ ਖੁਦਾਏ ਦੇ ਭੇਦ ਨਾ ਕਿਸੇ ਦਿਨ ਬਾਬਾ ਨੰਦ ਸਿੰਘ ਚੁੱਪ ਰਹੇ ਆਖਿਆ ਬਾਬਾ ਜੀ ਤੁਸੀਂ ਮੈਂ ਪੁੱਛਿਆ ਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੁੰਦੇ ਨੇ ਆਹਾ ਬਾਬਾ ਨੰਦ ਸਿੰਘ ਨੇ ਆਖਿਆ ਪ੍ਰੇਮੀਆਂ ਗੱਲ ਇਸ ਤਰ੍ਹਾਂ ਜੇ ਮੈਂ ਕਹਿੰਦਾ ਇੰਨੀ ਹੋਮੇ ਮਾਰੀ ਸੀ ਜੇ ਮੈਂ ਕਹਿੰਦਾ ਕਿ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੁੰਦੇ ਨੇ ਤਾਂ ਗੱਲ ਹੋਮੇ 'ਚ ਜਾਂਦੀ ਹੈ ਗੱਲ ਹੋਮੇ 'ਚ ਜਾਂਦੀ ਵੀ ਮੈਨੂੰ ਦਰਸ਼ਨ ਹੁੰਦੇ ਨੇ ਜੇ ਮੈਂ ਕਹਿੰਦਾ ਕਿ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੁੰਦੇ ਨੇ ਗੱਲ ਹੋਮੇ 'ਚ ਜਾਂਦੀ ਹੈ ਕਹਿੰਦੇ ਨੇ ਅਰਥ ਆਪੇ ਕੱਢ ਲਈ ਜੇ ਮੈਂ ਕਹਿੰਦਾ ਕਿ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ ਤਾਂ ਮੈਂ ਝੂਠ ਬੋਲਦਾ ਮੈਂ ਇਹਦਾ ਮਤਲਬ ਗੱਲਾਂ ਨਾਲ ਸਮਝਾ ਤਾ ਕਿ ਸੱਚਮੁੱਚ ਦਰਸ਼ਨ ਹੁੰਦੇ ਨੇ ਮਾਫ਼ ਕਰਨਾ ਬੜ ਸ਼ੰਕਾ ਵਾਦੀਆਂ ਦੇ ਮਨ 'ਚ ਬੜੇ ਬੜੇ ਸ਼ੰਕੇ ਪੈਦਾ ਹੁੰਦੇ ਨੇ ਪਰ ਇਹ ਕੁਦਰਤੀ ਗੱਲ ਹੈ ਖਾਲਸਾ ਜੀ ਬਿਨਾਂ ਸੰਗਤ ਤੋਂ ਗੱਲ ਨਹੀਂ ਬਣਦੀ ਬਾਬਾ ਠਾਕਰ ਸਿੰਘ ਐਡੀ ਵੱਡੀ ਸੇਵਾ ਬਾਬਾ ਗੁਰਭਜਨ ਸਿੰਘ ਦੇ ਸੰਤ ਬਾਬਾ ਗੁਰਭਜਨ ਸਿੰਘ ਦੇ ਬਸਤਰ ਧੋਣੇ 'ਚ ਨੇ ਜੀਵਨ ਪੜ੍ਹਿਆ ਇੱਥੇ ਤੱਕ ਸੇਵਾ ਕੀਤੀ ਜਿਵੇਂ ਮਾਂ ਬੱਚੇ ਦੀ ਮਾਫ਼ ਕਰਨ ਸੰਭਾਲ ਕਰਦੀ ਹੈ ਇੱਕ ਦਿਨ ਸੰਤ ਬਾਬਾ ਗੁਰਭਜਨ ਸਿੰਘ ਨੇ ਕਿਹਾ ਸੀ ਆਖਿਆ ਸੀ ਠਾਕਰ ਸਿੰਘ ਤੂੰ ਇੱਕ ਜੀਵਨ ਮੁਕਤ ਪੁਰਸ਼ ਹੈ ਆਹਾ ਤੂੰ ਇੱਕ ਠਾਕਰ ਸਿੰਘ ਤੂੰ ਇੱਕ ਜੀਵਨ ਮੁਕਤ ਪੁਰਸ਼ ਹੈ ਜੀਵਨ ਮੁਕਤ ਪੁਰਖ ਹੈ ਪੁਰਸ਼ ਹੈ ਆਖਿਆ ਸੀ ਠਾਕਰ ਸਿੰਘ ਤੈਨੂੰ ਤਾਂ ਪਰਮੇਸ਼ਰ ਨੇ ਨਾ ਸਿਰਫ ਮੇਰੇ ਸਰੀਰ ਦੀ ਸੇਵਾ ਸੰਭਾਲ ਕਰਨ ਵਾਸਤੇ ਦੁਨੀਆ 'ਤੇ ਘੱਲਿਆ ਤੇਰਾ ਪਿਛਲੇ ਜਨਮ ਦਾ ਕਰਨਾ ਧਰਨਾ ਕੁਛ ਨਹੀਂ ਹੈਗਾ ਤਦੇ ਮੇਰੇ ਪਾਤਸ਼ਾਹ ਫਰਮਾਉਂਦੇ ਨੇ ਸਤਸੰਗ ਜੀ ਚਾਰ ਪਦਾਰਥ ਜੇ ਕੋਈ ਮੰਗ ਹੈ ਸਾਧਨਾ ਕੀ ਸੇਵਾ ਲੱਗ ਹੈ ਜੇ ਕੋਈ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੇ ਸਦਗਾਵੈ ਮੈਨੂੰ ਉੜੀਸਾ ਦੇ ਇਲਾਕੇ ਜਾਣ ਦਾ ਮੌਕਾ ਮਿਲਦਾ ਉਹ ਜਗਨਨਾਥਪੁਰੀ ਉਸੇ ਇਲਾਕੇ 'ਚ ਰਾਜਾ ਹੋਇਆ ਜੀ ਕਿਸੇ ਦੇ ਰਾਜੇ ਦੇ ਘਰੇ ਮਾਫ਼ ਕਰਨਾ ਕਹਿੰਦੇ ਨੇ ਕਿਸੇ ਬੱਚੇ ਨੇ ਜਨਮ ਲਿਆ ਰਾਜਕੁਮਾਰ ਨੇ ਜਨਮ ਲਿਆ ਬੜੇ ਬੜੇ ਜੋਸ਼ੀ ਮਾਫ਼ ਕਰਨਾ ਸੱਦੇ ਗਿਆ ਜੋਸ਼ੀ ਨੇ ਜਦੋਂ ਆ ਕੇ ਪ੍ਰਸ਼ਾਦਾ ਪਾਣੀ ਛਕਿਆ ਬੱਚੇ ਦਾ ਹੱਥ ਵਗੈਰਾ ਦੇਖ ਕੇ ਕਰਮ ਕੁੰਡਲੀ ਬਣਾਉਂਦੇ ਆ ਕਈ ਲੋਕ ਅੱਜ ਕੱਲ੍ਹ ਅਸੀਂ ਵੀ ਇਹਨਾਂ ਕੰਮਾਂ ਚੱਕਰਾਂ 'ਚ ਪੈ ਗਏ ਚਲ ਸਾਡੇ ਆਪਣੇ ਖਿਆਲ ਨੇ ਨਹੀਂ ਪੈਣਾ ਚਾਹੀਦਾ ਗੁਰੂ ਦੇ ਸਿੱਖ ਨੂੰ ਅਤੇ ਜੋਸ਼ੀਆਂ ਨੇ ਸਿਰ 'ਤੇ ਰਾਜੇ ਨੇ ਕਿਹਾ ਵੀ ਇਹਨੇ ਜਨਮ ਕੁੰਡ ਬੱਚੇ ਦੀ ਜਨਮ ਕੁੰਡਲੀ ਤਿਆਰ ਕਰੋ ਇਹਦੇ ਲਗਨ ਦੱਸੋ ਕਿੰਨੀ ਉਮਰ ਹੈ ਕਿਵੇਂ ਜਦੋਂ ਹੱਥ ਰੱਖਿਆ ਮੱਥੇ 'ਤੇ ਸੋਚਦੇ ਆ ਕਹਿੰਦੇ ਰਾਜਨ ਬੱਚਾ ਤਾਂ ਹੈ ਪਰ ਬੱਚੇ ਦੀ ਉਮਰ ਬੜੀ ਥੋੜ੍ਹੀ ਹੈ ਇੱਕ ਵਾਰੀ ਕਹਿ ਦੇ ਬਾਹਰ ਰਾਜਾ ਕਹਿੰਦਾ ਉਮਰ ਥੋੜ੍ਹੀ ਆਖਿਆ ਹਾਂ ਕਿੰਨੀ ਆਖਿਆ ਨੇ 11 ਸਾਲ ਅਤੇ 11 ਮਹੀਨੇ ਦਾ ਉਹ ਮਰ ਜਾਣਾ ਉਹ ਜਗ੍ਹਾ 'ਤੇ ਮੈਂ ਦਰਸ਼ਨ ਕੀਤੇ ਨੇ ਇਹਨੇ 11 ਸਾਲ
ਤੇ 11 ਮਹੀਨੇ ਦਾ ਹੋ ਕੇ ਮਰ ਜਾਣਾ। ਉਹ ਰਾਜਾ ਕਹਿਣ ਲੱਗਾ 11 ਸਾਲ 11 ਮਹੀਨੇ ਦਾ ਹੋ ਕੇ ਮਰ ਜਾਣਾ, ਉਹ ਬੱਚਾ ਵੀ ਇਕਲੌਤਾ, ਫਿਰ ਤਾਂ ਮੈਨੂੰ ਬਹੁਤ ਦੁੱਖ ਹੋਏਗਾ। ਮੁੱਕ ਦੀ ਗੱਲ ਕੀ, ਸਤਸੰਗ ਜੀ ਬੱਚੇ ਦੀ ਬੜੀ ਪਰਵਰਿਸ਼ ਕੀਤੀ, 11 ਸਾਲ ਦਾ ਹੋ ਗਿਆ। ਜਦੋਂ ਬੱਚਾ 11 ਸਾਲ ਦਾ ਹੋ ਗਿਆ, 11 ਮਹੀਨੇ ਬਾਕੀ ਰਹਿ ਗਏ, ਪਰ ਰਾਜੇ ਨੇ ਮੰਤਰੀਆਂ ਨੂੰ ਕਹਿ ਕੇ ਨਾ ਆਖਿਆ, ਜਾਓ ਮੇਰੇ ਦੇਸ਼ ਦੀ ਜਿੱਥੇ ਹੱਦ ਖਤਮ ਹੁੰਦੀ ਹੈ, ਦਰਿਆ ਤੋਂ ਪਾਰ ਬੱਚੇ ਨੂੰ ਛੱਡਿਓ, ਇਹਨੂੰ ਦੱਸਣਾ ਨਹੀਂ ਹੈ। ਜਦ ਇਹ 11 ਮਹੀਨੇ ਦੇ ਬਾਅਦ ਮਰੇਗਾ ਮੈਨੂੰ ਦੁੱਖ ਬੜਾ ਹੋਏਗਾ, ਕਿਉਂਕਿ ਮੇਰਾ ਇਕਲੌਤਾ ਬੱਚਾ, ਮੈਂ ਚਾਹੁੰਦਾ ਇਸ ਮੋਹ ਦੀ ਦੀਵਾਰ ਨੂੰ ਇਹਦੇ ਜਿਉਂਦੇ ਜੀ ਤੋੜ ਲਾਂ। ਕਰਮ ਚੰਗੇ ਸਨ, ਜਰਾ ਬਾਣੀ ਪੜਿਆ ਕਰੋ ਜਰਾ। ਕਹਿੰਦਾ ਕਬੀਰ ਸਾਧੂ ਸੰਗ ਪ੍ਰਾਪਤ, ਸਾਧੂ ਸੰਗ ਜੋ ਲਿਖਿਆ ਹੋਏ ਲਲਾਟ, ਜੋ ਲਿਖਿਆ ਹੋਏ ਬਾਣੀ ਪੜ੍ਹ ਕੇ ਨਾ ਫਿਰ ਪਤਾ ਲੱਗਦਾ ਸੰਤ ਅੱਖਰ ਸਰੀਰ ਦਾ ਨਾਂ ਨਹੀਂ ਹੈ, ਸ਼ਬਦ ਇੱਕ ਆ। ਗੁਰਸਾਗਰ ਰਤਨੀ ਭਰਪੂਰੇ, ਗੁਰਸਾਗਰ ਗੁਰੂ ਰਤਨਾਂ ਦਾ, ਵਿਚਾਰਾਂ ਦਾ ਸਮੁੰਦਰ ਭਰਿਆ, ਜਿਵੇਂ ਮਾਨ ਸਰੋਵਰਾਂ ਤੋਂ ਚੋਗਾ ਹੰਸ ਚੁਗਦੇ ਨੇ, ਇਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਚਾਰਾਂ ਰੂਪੀ ਮੋਤੀ ਸੰਤ ਚੁਗਦੇ ਨੇ। ਗੁਰਸਾਗਰ ਰਤਨੀ ਭਰਪੂਰੇ, ਪਰ ਅੱਗੇ ਪਤਾ ਕੀ ਕਿਹਾ, ਅੰਮ੍ਰਿਤ ਸੰਤ ਚੁਗਿਆ ਨਹੀਂ ਦੂਰੇ, ਅੰਮ੍ਰਿਤ ਸੰਤ ਚੁਗਿਆ ਨਹੀਂ ਦੂਰੇ। ਕਹਿੰਦੇ ਮਹਾਂਪੁਰਖ ਨੇ ਚਲਾ ਗਿਆ ਜੰਗਲ ਛੱਡ ਆਏ, ਦੇਵ ਨਾਲ ਕਿਸੇ ਮਹਾਤਮਾ ਦੀ ਸੰਗਤ ਮਿਲ ਗਈ, ਸੇਵਾ ਕਰਿਆ ਕਰੇ, ਸੇਵਾ ਬੜੇ ਬੜੇ ਬੰਧਨ ਕੱਟ ਦਿੰਦੀ। ਸੱਚੀ ਗੱਲ ਆ, ਬੜੇ ਬੜੇ ਬੰਧਨ ਕੱਟ ਦਿੰਦੀ ਸਤਸੰਗ ਜੀ। ਸਾਡੇ ਸੰਤ ਮਹਾਂਪੁਰਖ ਰਾੜੇ ਵਾਲੇ ਸਭ ਤੋਂ ਜ਼ਿਆਦਾ ਉਹਨਾਂ 'ਤੇ ਖੁਸ਼ ਹੁੰਦੇ ਸਨ ਜਿਹੜੇ ਸੰਗਤ ਦੀ ਹੱਥੀ ਸੇਵਾ ਕਰਦੇ ਸਨ। ਕੋਈ ਜੋੜੇ ਛਾੜਦਾ ਸੀ ਬੜੇ ਖੁਸ਼ ਹੁੰਦੇ ਸਨ, ਕੋਈ ਭਾਂਡੇ ਮਾਂਜਦਾ ਸੀ ਕਹਿੰਦੇ ਭਾਈ ਤੂੰ ਇਹ ਭਾਂਡੇ ਨਹੀਂ ਮਾਂਜ ਰਿਹਾ, ਆਪਣੇ ਮਨ ਦੇ ਉੱਤੇ ਲੱਗੀ ਜਨਮਾਂ ਜਨਮਾਂਤਰਾਂ ਦੀ ਕਾਲਖ ਨੂੰ ਮਾਂਜ ਰਿਹਾ। ਮਹਾਰਾਜ ਬੜੇ ਖੁਸ਼ ਹੁੰਦੇ ਸੀ, ਸੇਵਾ ਵਾਲੇ ਤਾਂ ਬੜੇ ਖੁਸ਼ ਹੁੰਦੇ ਸੀ। ਮੁੱਕ ਦੀ ਗੱਲ ਕੀ, ਇੱਧਰ ਨਾ ਜਾਈਏ। ਕਹਿੰਦੇ ਨੇ ਬੱਚਾ ਜਦੋਂ 10 ਮਹੀਨੇ ਪੂਰੇ ਹੋ ਗਏ, ਬੜੀ ਸੇਵਾ ਕਰਦਾ ਮਹਾਂਪੁਰਖਾਂ ਦੇ ਚਰਨਾਂ 'ਚ ਰਹਿੰਦੇ, ਇੱਕ ਮਹੀਨਾ ਬਾਕੀ ਸੀ। ਜਦੋਂ ਉਹ ਮਹੀਨਾ ਪੂਰਾ ਹੁੰਦੇ ਗਿਆ, ਇੱਕ ਦਿਨ ਪਹਿਲਾਂ ਬੱਚਾ ਲੇਟ ਗਿਆ, ਦੂਜੇ ਸੰਤਾਂ ਨੇ ਆਵਾਜ਼ ਮਾਰੀ, ਆਵਾਜ਼ ਦਿੱਤੀ ਮਾਫ਼ ਕਰਨਾ। ਰਾਜੇ ਨੂੰ ਪਤਾ ਲੱਗ ਚੁੱਕਾ ਸੀ ਕਿ ਜਿਹੜੇ ਬੱਚੇ ਨੂੰ ਮੈਂ ਭੇਜਿਆ ਸੀ ਦੇਸ਼ ਨਿਕਾਲਾ ਦੇ ਕੇ, ਫਲਾਣੇ ਫਲਾਣੇ ਸੰਤਾਂ ਦੀ ਕੁਟੀਆ 'ਤੇ ਰਹਿੰਦਾ, ਅੱਗੇ ਕਮਾਈਆਂ ਹੁੰਦੀਆਂ ਸਨ, ਕਹਦੇ ਬਾਹਰ ਬੜੀਆਂ ਬੜੀਆਂ ਕਮਾਈਆਂ, ਅੱਗੇ ਪ੍ਰਣ ਹੁੰਦੇ ਸਨ। ਮੁੱਕ ਦੀ ਗੱਲ ਕੀ, ਗੁਰੂ ਕੀ ਸੰਗਤ, ਬੱਚਾ ਇੱਕ ਦਿਨ ਪਹਿਲਾਂ ਉੱਠਿਆ ਨਹੀਂ, ਸਾਰੀ ਰਾਤ ਲੇਟਿਆ ਰਿਹਾ, ਦੂਜਾ ਦਿਨ ਆ ਗਿਆ। ਇੱਧਰ ਰਾਜੇ ਨੇ ਵਜ਼ੀਰਾਂ ਨੂੰ ਆਖਿਆ, ਜੋ ਪਤਾ ਕਰੋ ਮੇਰਾ ਬੱਚਾ ਮਰ ਗਿਆ ਕਿ ਨਹੀਂ ਮਰ ਗਿਆ। ਰਾਜਾ ਨੇ ਮਰ ਜਾਣਾ ਹੈ, ਦਿਨ ਗਿਣਦਾ ਸੀ, ਗਿਣਤੀ ਮਿਣਤੀ ਕਰਦਾ ਸੀ, ਮਾਫ਼ ਕਰਨਾ। ਅੱਗੇ ਜਦੋਂ ਰਾਜੇ ਦੇ ਭੇਜੇ ਵਜ਼ੀਰ ਮੰਤਰੀ ਗਏ ਅਤੇ ਉਹ ਬੱਚਾ ਇੱਧਰ ਮਹਾਂਪੁਰਖ ਕਹਿੰਦੇ ਨੇ, ਬੇਟਾ ਤੂੰ ਅੱਜ ਉੱਠਿਆ ਨਹੀਂ। ਕਹਿਣ ਲੱਗਾ, ਸੰਤ ਜੀ ਅੱਜ ਮੈਂ ਮਰ ਜਾਣਾ, ਅੱਜ ਮੈਂ ਐਵੇਂ ਨਹੀਂ ਕਿਹਾ, ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਬਖਿਆਨੇ, ਮਾਫ਼ ਕਰਨਾ। ਕਹਿੰਦੇ ਵੇਦਾਂ 'ਚ ਕਿੱਥੇ, ਜਦ ਵਰਮਾ ਨੇ 4 ਗ੍ਰੰਥ ਲਿਖੇ ਨਾ, 4 ਵੇਦ ਲਿਖੇ, ਕਹਿੰਦੇ ਨੇ ਸ਼ਾਹੀ ਵੱਧ ਗਈ। ਜਦੋਂ ਸ਼ਾਹੀ ਵੱਧ ਗਈ ਨਾ, ਇੱਕ ਵਾਰੀ ਕਹਿੰਦੇ ਬਾਹਰੂ, ਸੰਤ ਬਣਨਾ ਬੜਾ ਔਖਾ, ਉਮਰਾਂ ਲੱਗ ਜਾਂਦੀਆਂ, ਸਾਨੂੰ ਵੀ ਬੜੀ ਸ਼ਰਮ ਆਉਂਦੀ ਜਦ ਸੰਤ ਕਹਿੰਦੇ ਨੇ ਲੋਕ, ਪਰ ਮਾਰਗ ਬੜਾ ਪਚੀਦਾ ਮਾਰਗ ਹੈ, ਔਖੀ ਮੰਜ਼ਿਲ ਅਤੇ ਵਿਖੜਾ ਪੈਂਡਾ, ਚੜ੍ਹਨਾ ਜਿਵੇਂ ਖਜੂਰ ਕੁੜੇ। ਸੰਤ ਪੜਿਆ ਕਰਦੇ, ਚੜ੍ਹੇ ਤੋਂ ਰੱਖ ਚਾਖੇ ਪ੍ਰੇਮ ਰਸ, ਜੇ ਗਿਰੇ ਤਾਂ ਚੱਕਣਾ ਜੂਰ ਕੁੜੇ, ਮਾਫ਼ ਕਰਨਾ। ਕਹਿੰਦਾ ਜਦ ਗ੍ਰੰਥ ਲਿਖੇ ਗਏ, ਸ਼ਾਹੀ ਵੱਧ ਗਈ, 4 ਵੇਦ ਲਿਖੇ ਗਏ, ਵਰਮਾ ਦਾ ਲਿਖਾਰੀ, ਉਹਨੇ ਆਖਿਆ ਮਹਾਰਾਜ ਸ਼ਾਹੀ ਵੱਧ ਗਈ ਕਿੱਥੇ ਸੱਟ ਗਏ, ਵੇਦ ਤਾਂ ਲਿਖੇ ਗਏ, 4 ਵੇਦ ਵਰਮੇ ਮੁੱਖ ਦੀ ਹੈ, ਮਾਫ਼ ਕਰਨਾ।
ਇਸ ਤੋਂ ਸ੍ਰਿਸ਼ਟੀ ਮੰਨੀ। ਬ੍ਰਹਮ ਨੇ ਆਖਿਆ ਸ਼ਾਹੀ ਵੱਧ ਗਈ, ਆਖਿਆ ਇੰਝ ਕਰੋ ਸ਼ਾਹੀ ਸੰਤਾਂ ਦੇ ਮੂੰਹ 'ਚ ਪਾ ਦਿਓ, ਜਿਹੜੀ ਗੱਲ ਵੇਦਾਂ 'ਚ ਨਹੀਂ ਲਿਖੀ ਗਈ ਉਹ ਗੱਲ ਸੰਤਾਂ ਦੇ ਮੂੰਹ ਤੋਂ ਨਿਕਲਿਆ ਕਰੇਗੀ। 1975 ਵਿੱਚ ਮਹਾਂਪੁਰਖ ਰਾੜੇ ਵਾਲਿਆਂ ਦਾ ਸੱਚਖੰਡ ਜਾਣਾ, ਪੰਜਾਬ ਦਾ ਚੀਫ ਮਿਨਿਸਟਰ ਗਿਆਨੀ ਜੈਲ ਸਿੰਘ ਸੀ, ਵੀ ਭੌਰ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 13 ਪਹਿਰ 13 ਦਿਨ ਐਵੇਂ ਨਹੀਂ ਬਾਣੀ 'ਚ ਸ਼ਕਤੀ ਖਾਲਸਾ ਜੀ ਇੱਕ ਵਾਰੀ ਕਹਿ ਦੇ ਬਾਹਰ ਨੂੰ, 13 ਮਹੀਨੇ 13 ਦਿਨ 13 ਪਹਿਰ 13 ਘੰਟੇ 13 ਘੜੀਆਂ ਇੱਕ ਚੌਂਕੜੇ 'ਤੇ ਬੈਠ ਕੇ ਚੌਪੀ ਉਚਾਰਨ ਕੀਤੀ ਖਾਲਸਾ ਜੀ ਇੱਕ ਵਾਰੀ ਕਹਿ ਦੇ ਬਾਹਰ ਨੂੰ, ਕਵੀ ਉਹ ਬਾਅਦ 'ਚ ਬੇਨਤੀ ਚੌਪਈ ਹਮਰੀ ਕਰੋ। ਇੱਥੇ ਮਹਾਂਪੁਰਖਾਂ ਦਾ ਸਰੀਰ, ਗੋਬਿੰਦ ਸਾਗਰ, ਸਤਲੁਜ ਦਰਿਆ ਪਿੱਛੇ ਗੋਬਿੰਦ ਸਾਗਰ ਨਹਿਰ ਨਿਕਲਦੀ ਹੈ, ਜਦੋਂ ਜਲ ਪ੍ਰਵਾਹ ਕਰਨਾ ਸੀ, ਮੈਨੂੰ ਅੱਜ ਉਹ ਗੱਲ ਯਾਦ ਹੈ ਗਿਆਨੀ ਜੈਲ ਸਿੰਘ ਦੀ, ਮਾਫ਼ ਕਰਨਾ, ਅਤੇ ਹੈਲੀਕਾਪਟਰ ਦੇ ਰਾਹੀਂ ਉੱਥੇ ਗਿਆ, ਅਤੇ ਜਦੋਂ ਉਹ ਕਿਸ਼ਤੀ ਜਿਹਦੇ 'ਚ ਮਹਾਂਪੁਰਖਾਂ ਦਾ ਬਹੁਤ ਵੱਡੀ ਬੇੜੀ ਸੀ, ਘੱਟੋ ਘੱਟ ਜਿਹਦੇ ਵਿੱਚ 120 ਦੇ ਨੇੜੇ ਸੰਤ ਖੜ੍ਹੇ ਸਨ, ਉਹਦੇ ਵਿੱਚ ਜਦੋਂ ਗਿਆਨੀ ਜੀ ਛੋਟੀ ਬੇੜੀ ਫੜ ਕੇ ਗਏ, ਮਹਿਕ ਲੱਗਾ ਸੀ, ਗਿਆਨੀ ਜੈਲ ਸਿੰਘ ਨੇ ਆਖਿਆ ਗੁਰੂ ਨਾਨਕ ਦੀ ਇਹ ਸੰਗਤ ਹੈ, ਬਰਮਾ ਨੇ 4 ਵੇਦ ਉਚਾਰਨ ਕੀਤੇ ਸਨ, ਬਰਮਾ ਨੇ 4 ਵੇਦ ਉਚਾਰਨ ਕੀਤੇ ਸਨ, ਪਰ ਸੰਤ ਬਾਬਾ ਈਸ਼ਵਰ ਸਿੰਘ ਰਾੜੇ ਵਾਲੇ ਇਹ ਪੰਜਵਾਂ ਵੇਦ ਸਨ। ਪਰ ਇੱਕ ਗੱਲ ਯਾਦ ਰੱਖਣਾ, ਅੱਜ ਸੰਤ ਬਾਬਾ ਈਸ਼ਵਰ ਸਿੰਘ ਰਾੜੇ ਵਾਲਿਆਂ ਦੇ ਸੱਚਖੰਡ ਜਾਣ ਦੇ ਨਾਲ ਦੁਨੀਆਂ ਦੇ ਵਿੱਚੋਂ ਰੂਹਾਨੀਅਤ ਦੀ ਦੁਨੀਆ ਖਤਮ ਹੋ ਗਈ ਹੈ। ਰੂਹਾਨੀਅਤ ਦੀ ਦੁਨੀਆ ਕਿਤੇ ਮਹਾਂਪੁਰਖਾਂ ਦੀ ਇੱਕ ਕੈਸਟ ਲਾ ਕੇ ਸੁਣਿਓ ਜੇ, ਇੱਕ ਵਾਰੀ ਕਹਿ ਦਿਓ ਬਾਹਰੋਂ, ਇੱਕ ਕੈਸਟ ਵੀ ਲਾ ਕੇ ਦੇਖਿਓ ਜੇ, ਜਿਸ ਕੈਸਟ ਵਿੱਚ ਮਹਾਂਪੁਰਖਾਂ ਨੇ ਕਿਸੇ ਧਰਮ ਦੀ ਨਿੰਦਾ 'ਤੇ ਕੀ ਕਰਨੀ ਹੈ, ਕਿਸੇ ਬੰਦੇ ਨੂੰ ਵੀ ਬੁਰਾ ਨਹੀਂ ਆਖਿਆ। ਵਾਹ, ਮੁੱਕਦੀ ਗੱਲ ਕੀ, ਵਰਮਾ ਨੇ ਆਖਿਆ ਇਹ ਸੰਤਾਂ ਦੇ ਮੂੰਹ 'ਚ ਪਾ ਦਿਓ, ਜਿਹੜੀ ਗੱਲ ਰਹਿ ਗਈ ਲਿਖਣ ਤੋਂ ਬਾਹਰ ਇਹਨਾਂ ਦੀ ਰਸਨਾ ਤੋਂ ਪੂਰੀ ਹੋਇਆ ਕਰੇਗੀ। ਹਾਂਜੀ, ਕਹਿੰਦੇ ਨੇ ਸੰਤਾਂ ਨੇ ਆਖਿਆ ਕਾਕਾ ਕੀ ਗੱਲ, ਕਹਿੰਦਾ ਬਾਬਾ ਜੀ ਅਜੇ ਮੈਂ ਮਰ ਜਾਣਾ। ਸੰਤਾਂ ਕਹਿੰਦਾ ਤੂੰ ਮਰ ਜਾਣਾ, ਤੈਨੂੰ ਕੌਣ ਕਹਿੰਦਾ? ਆਖਿਆ ਤੈਨੂੰ ਕੌਣ ਕਹਿੰਦਾ? ਬਾਬਾ ਜੀ ਮੇਰੇ ਜਦੋਂ ਮੈਂ ਜਨਮ ਲਿਆ ਸੀ, ਮੇਰੇ ਬਾਪੂ ਨੇ ਜੋਸ਼ੀ ਸੱਦੇ ਸੀ, ਪੰਡਿਤ ਆਏ ਸੀ, ਵਿਦਵਾਨ ਆਏ ਸੀ, ਸੰਤਾਂ ਨੇ ਕੁਟਕੜਾਓ। ਸੰਤ ਮੱਥੇ ਦੀਆਂ ਜੈਸੀ ਕਲਮ ਬੁੜੀ ਹੈ ਮਸਤਕ, ਤੈਸੀ ਜੀੜੇ ਪਾਸ। ਮਹਾਂਪੁਰਖਾਂ ਨੇ ਮੱਥੇ ਦੀਆਂ ਰਖਾਵਾਂ ਫੜ ਕੇ ਆਖਿਆ ਬੇਟਾ ਤੇਰੀ ਉਮਰ ਬੜੀ ਲੰਬੀ ਹੈ, ਬੇਟਾ ਉਹ ਤੇਰਾ ਜੋਸ਼ ਲਾਉਣ ਵਾਲੇ ਚਕਰਾ ਗਏ, ਬੇਟਾ ਅਸਲ ਗੱਲ ਇਹ ਹੈ ਕਿ ਤੇਰੀ ਉਮਰ 111 ਸਾਲ ਅਤੇ 11 ਮਹੀਨੇ ਹੈ। ਮੈਨੂੰ ਉੱਥੇ ਜਾਣ ਦਾ ਵੀ ਮੌਕਾ ਮਿਲਿਆ, ਮੇਰੇ ਦਿਮਾਗ 'ਚ ਨਿਕਲ ਗਿਆ ਤੇਰੀ ਉਮਰ 111 ਸਾਲ ਅਤੇ 11 ਮਹੀਨੇ ਆ। ਉੱਧਰ ਵਜ਼ੀਰ ਅਤੇ ਮੰਤਰੀ ਪੁੱਜੇ, ਆ ਕੇ ਦੇਖਿਆ ਬੱਚਾ ਟਹਿਕੂ ਮੈਂ ਕੋਈ ਕਰਦਾ ਖੇਡ ਰਿਹਾ। ਉਹ ਮੁੱਕਦੀ ਗੱਲ ਕੀ, ਜਾ ਕੇ ਰਾਜੇ ਨੂੰ ਖਬਰ ਕੀਤੀ, ਸਤਸੰਗ ਜੀ ਰਾਜੇ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਸਤਸੰਗ ਜੀ ਜਿਹੜਾ ਬੰਦਾ ਸੇਵਾ ਕਰਦਾ ਸਿੱਖ ਉਹਨੇ ਚਿਰ ਹੀ, ਜਿਹਨੇ ਚਿਰ ਗੁਰੂ ਦਾ ਹੁਕਮ ਮੰਨਦਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ ਆਪਣ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਸਿੱਖ ਉਹਨੇ ਚਿਰ ਹੀ ਸਿੱਖ ਸਨ ਜਿੰਨੇ ਚਿਰ ਦਸ਼ਮੇਸ਼ ਦੇ ਚਰਨਾਂ 'ਚ ਰਹੇ। ਪਰ ਯਾਦ ਰੱਖਣਾ, ਜਦ ਬਦਾਵਾ ਲਿਖ ਕੇ ਦੇ ਗਿਆ ਨਾ, ਅਤੇ ਰਹਿੰਦੀ ਦੁਨੀਆ ਤੱਕ ਲੋਕ ਕਹਿੰਦੇ ਰਹਿਣਗੇ ਬਦਾਵੀ ਹੈ ਸਿੱਖ ਸਨ। ਇੱਕ ਵਾਰੀ ਕਹਿ ਦੇ ਬਹਿਰੂ, ਫਿਰ ਕਿਹਾ ਵੀ ਗਰੀਬ ਨੂੰ ਸਾਡਾ ਬਦਾਵਾ ਪਾੜ ਦਿਓ। ਇੰਨੇ ਸ਼ਬਦ ਪ੍ਰਮਾਣ, ਉਹਨਾਂ ਭੁੱਲਾਂ ਦੀ ਮਾਫ਼ੀ, ਕੁਛ ਸਮਾਂ ਜ਼ਿਆਦਾ ਲੱਗ ਗਿਆ। ਵਾਰ ਵਾਰ ਇੱਕ ਸਾਹ ਨਾ ਇੱਕ ਵਾਰੀ ਨਾ ਕਹੋ, ਇੱਕ ਸਾਹ ਤਾਂ 100 ਵਾਰੀ ਕਹੋ, ਵਾਹਿਗੁਰੂ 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 ਵਾਹਿਗੁਰੂ, ਇੰਨਾ ਕੀ ਪੱਲੇ ਬੰਨ ਕੇ ਲੈ ਜਾਓ। ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਇੰਨਾ ਕੀ ਪੱਲੇ ਬੰਨ ਕੇ ਲੈ ਜਾਓ। ਇੱਥੋਂ ਜਿਵੇਂ ਗੱਡੀਆਂ 'ਤੇ ਬਹਿਣਾ ਨਾ,
ਤੇ ਉਹਨੇ ਵਹਿਰੂ ਵਹਿਰੂ ਕਰਦੇ ਜਾਓ, ਗੁਰੂ ਘਰ ਆਉਣਾ ਤਾਂ ਵਹਿਰੂ ਵਹਿਰੂ ਕਰਦੇ ਜਾਓ, ਆਪਣੀਆਂ ਡਿਊਟੀਆਂ 'ਤੇ ਜਾਂਦੇ ਹੋ ਵਹਿਰੂ ਵਹਿਰੂ ਕਰਦੇ ਜਾਓ, ਕਿੰਨਾ ਸਮਾਂ ਜੀ ਮਾਫ਼ ਕਰਨ ਡਿਊਟੀਆਂ ਤੋਂ ਆਉਂਦੇ ਹੋ ਵਹਿਰੂ ਵਹਿਰੂ ਕਰਦੇ ਆਓ। ਸਾਧ ਸਾਧ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ, ਆਸ ਅਨੇਕ ਤਿਆਗੋ ਤਰੰਗ, ਸਾਧਨਾ ਕੀ ਤੁਰ ਮੰਗ ਮਨ ਮੰਗ, ਨਾਮ ਜਪਣ ਵਾਲਿਆਂ ਦੀਆਂ ਦੀ ਸੰਗਤ ਕਰਿਆ ਕਰੋ, ਮਾਫ਼ ਕਰਨਾ ਤਿੰਨਾਂ ਦੇਖ, ਮਨ ਚਾਉ ਉਠੰਦਾ ਹਾਂ ਕਦ ਪਾਈ ਗੁਣ ਤਾਸਾ, ਹੁਣ ਸਦਾ ਪਾਠ। ਉਹ ਤੋਂ ਬਾਅਦ ਅਰਦਾਸ, ਦੋ ਦਿਨ ਦਾ ਸਮਾਂ ਬਾਕੀ ਹੈ, ਇਹਦੀ ਕਦਰ ਕਰੋ। ਕੋਸ਼ਿਸ਼ ਕਰਾਂਗੇ ਅੱਗੇ ਅਮਰੀਕਾ ਜਾਣਾ, ਉੱਥੋਂ ਆਉਂਦੀ ਵਾਰੀ ਇੱਕ ਦਿਨ ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲਿਆਂ ਦੀ ਬਰਸੀ ਪਵਿੱਤਰ ਯਾਦ ਜੋ 25 ਅਗਸਤ 26 ਨੂੰ ਹੈ, ਇੱਥੇ ਕੋਸ਼ਿਸ਼ ਕਰਾਂਗੇ ਕਿ ਆਉਂਦੇ ਜਾਂਦੇ ਇੱਕ ਦਿਨ ਇੱਥੇ ਸਮਾਂ ਕੱਢ ਕੇ ਅਤੇ ਗੁਰੂ ਕੀ ਸੰਗਤ ਇੱਥੇ ਮਨਾ ਕੇ ਜਾਈਏ। ਇਹ ਨਿਸ਼ਚਿਤ ਪ੍ਰਵਾਨ ਕਰੋ। ਰਾਮ ਕਲੀ ਮਹੱਲਾ ਤੀਜਾ, ਆਨੰਦ ਕੋ ਕਾ ਸੁਪਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਨੇ ਪਾਇਆ ਸਤਿਗੁਰ ਪਾਰ ਪਾਇਆ, ਵਾਰ ਪਰੀਆਂ ਸਬਦ ਕੰਮ ਆਈਆਂ, ਸਭ ਤੋਂ ਕਹਿ ਨਾਨਕ ਅਨੁਭਵਾ ਸਤਿਗੁਰ ਮੈਂ ਪਾਇਆ, ਸਭਨਾ ਗੱਲਾਂ ਸਮਰੱਥ ਨਵਮ ਸੁਖ ਮਨ ਵਿਚਾਰੇ, ਸਾਚੇ ਸਹੀ ਪਾਂ ਕਿਆ ਨਹੀਂ ਕਰਦੇ ਰਹਿ, ਸਦਾ ਸੁਖ ਤੁਲਾ ਤੇਰੀ ਨਾ ਮਨ ਵਿਚਾਰੇ, ਸੁਖਮਨ ਆਏ ਬੱਤਿਆ ਜੀ ਇੱਛਾ ਸਭ ਪੁਜਾਈਆਂ, ਰਾਤ ਤੋਂ ਧਾਈ ਤਾਇਆ ਖੇਲ ਤਕ ਜਗਤ, ਕਰਮੀ ਆਪੋ ਆਪਣੀ ਕਿਰਨ ਕਪੂਰ, ਇੰਨਾ ਕੁ ਸ਼ਬਦ ਪ੍ਰਵਾਨ ਕਰੋ, ਹੋਈਆਂ ਭੁੱਲਾਂ ਦੀ ਮਾਫ਼ੀ। ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਵੱਡੇ ਬਜ਼ੁਰਗਾਂ ਤੱਕ ਸਾਰੇ ਹੀ ਕੀਰਤਨ ਕਰਿਆ ਕਰਨ। ਅਸੀਂ ਕੋਸ਼ਿਸ਼ ਕਰਾਂਗੇ ਇਸ ਸਥਾਨ 'ਤੇ ਦਸਾਂ ਪਿਆਰਿਆਂ ਦੇ, ਦਸਾਂ ਪਾਤਸ਼ਾਹੀਆਂ ਦੇ, ਪੰਜਾਂ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ
ਕੋਸ਼ਿਸ਼ ਕਰਾਂਗੇ ਸਾਰੇ ਸ਼ਹੀਦ ਸਿੰਘਾਂ ਦੇ, ਭਾਈ ਮਣੀ ਸਿੰਘ, ਭਾਈ ਮੱਤੀ ਦਾਸ, ਭਾਈ ਸੱਤੀ ਦਾਸ, ਭਾਈ ਦਿਆਲ ਦਾਸ ਜੀ, ਬਾਬਾ ਦੀਪ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਸੁੱਖਾ ਸਿੰਘ, ਮਹਿਤਾਬ ਸਿੰਘ, ਇਹਨਾਂ ਸਾਰਿਆਂ ਦੇ ਇੱਥੇ ਮਾਫ਼ ਕਰਨਾ ਪ੍ਰੋਗਰਾਮ ਬਣਾਏ ਜਾਣ। ਥੋੜ੍ਹਾ ਸਮਾਂ ਦੇਖੋ, ਸਤਿਗੁਰੂ ਕਿਰਪਾ ਕਰਨਗੇ, ਇੱਥੇ ਖੰਡ ਪਾਠ ਦੀਆਂ ਲੜੀਆਂ ਚੱਲਦੀਆਂ ਰਹਿਣੀਆਂ ਨੇ, ਬੜੇ ਰੰਗ ਲੱਗਣੇ ਨੇ ਸਤਸੰਗ ਇੱਥੇ। ਸਾਨੂੰ ਤਾਂ ਬਾਬਾ ਦੀ ਕਿਰਪਾ ਨਾਲ ਮਾਫ਼ ਕਰਨਾ, ਅੱਜ ਤੱਕ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਉਂਦਾ ਅਤੇ ਕਿੱਧਰ ਨੂੰ ਚਲਾ ਜਾਂਦਾ। ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆਵੇ ਜਾਣਾ, ਹਰ ਕੇ ਲੇਖੇ ਸਾਧੂ ਖੜਾ ਤਮਾਸ਼ਾ ਦੇਖੇ। ਆ ਮਾਤਾ ਸਾਹਿਬ ਕੌਰ ਜੀ ਦਾ ਪ੍ਰਕਾਸ਼ ਦਿਵਸ 1 ਨਵੰਬਰ ਨੂੰ ਮਨਾ ਰਹੇ ਨੇ। ਉੱਥੇ ਬਾਬਾ ਪ੍ਰੇਮ ਸਿੰਘ ਹੋਰੀ ਨੇ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਅਤੇ ਨਾਲੇ ਬਾਬਾ ਬਲਵਿੰਦਰ ਸਿੰਘ ਕਾਰ ਸੇਵਾ ਵਾਲੇ ਨੇ, ਮੈਨੂੰ ਫੋਨ ਆਇਆ ਬਾਬਾ ਜੀ ਉੱਥੇ ਮਾਤਾ ਜੀ ਦਾ ਮਨਾਉਣਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਹੁਕਮ ਦੱਸ। ਕਹਿੰਦੇ ਬਾਬਾ ਜੀ ਸੰਗਤ ਚਾਹੀਦੀ। ਮੈਂ ਬਾਬਾ ਜੀ ਸੰਗਤ ਦੀ ਕਿਹੜੀ ਗੱਲ, 10-12 ਟ੍ਰੇਨਾਂ ਭਰ ਕੇ ਭੇਜ ਦਿਆਂਗੇ, ਕਿਹੜੀ ਗੱਲ ਆ। ਬੋਲੇ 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 ਬੋਲੇ, ਕਹਿੰਦੇ ਫਿਰ ਤਾਂ ਬੜੀ ਰੌਣਕ ਬਣ ਜੂਗੀ। ਮੈਂ ਕਿਹਾ ਕਮਾਲ ਦੀ ਗੱਲ, ਬਾਬਾ ਜੀ ਮਾਤਾ ਜੀ ਦਾ ਆਪਾਂ ਜੇ ਪ੍ਰਕਾਸ਼ ਦਿਵਸ ਮਨਾਉਣਾ ਤਾਂ ਆਪਾਂ ਸਿੱਖਾਂ ਨੇ ਮਨਾਉਣਾ, ਹੋਰ ਕਿਹਨੇ ਮਨਾਉਣਾ, ਮਾਤਾ ਦੇ ਪੁੱਤ ਹਾਂ। ਪਰ ਸਾਧ ਸੰਗਤ ਜੀ, ਆਪਾਂ ਤਾਂ ਇੱਕ ਗੱਲ ਦੇਖੀ ਆ, ਗੁਰੂ ਦੇਈ ਜਾਂਦਾ ਅਤੇ ਆਪਾਂ ਖਾਈ ਜਾਂਦੇ, ਨਾਲ ਵਰਤਾਈ ਜਾਂਦੇ ਹਾਂ, ਅਤੇ ਆਪਣਾ ਤਾਂ ਇਹਦੇ 'ਚ ਕੁਝ ਹੈ ਹੀ ਨਹੀਂ। ਹੁਣ ਪਿਛਲੇ ਦਿਨ ਪਟਨਾ ਸਾਹਿਬ ਗਿਆ ਸੀ, ਹੁਣ ਵੀ ਮੈਂ ਅੱਜ ਸੋਚ ਰਿਹਾ ਸੀ ਵੀ ਉਹਨਾਂ ਮਹਾਂਪੁਰਖਾਂ ਨੂੰ ਕਹਿੰਦੇ, ਬਾਬਾ ਜੀ ਇੱਥੋਂ ਕੋਈ ਸਮਥਿੰਗ ਸਪੈਸ਼ਲ ਮਾਤਾ ਦੇ ਸਥਾਨ 'ਤੇ ਕਰਨਾ ਚਾਹੁੰਦੇ ਹਾਂ, ਤੁਸੀਂ ਸੰਭਾਲ ਵੀ ਲਓਗੇ? ਇੱਕ ਵਾਰੀ ਕਹਿ ਦਿਓ ਬਾਹਰ। ਜਦੋਂ ਪਟਨਾ ਸਾਹਿਬ ਗਏ ਨਾ, ਅਸੀਂ ਉਹਨੂੰ ਕਹਿੰਦੇ ਅਸੀਂ ਚੌਰ ਸਾਹਿਬ ਦੇਖ ਕੇ ਅਤੇ ਛਤਰ ਭੇਜਣਾ ਚਾਹੁੰਦੇ ਹਾਂ। ਉੱਥੇ ਗੱਲ ਕੀਤੀ ਸੈਕਟਰੀ ਨਾਲ, ਜਥੇਦਾਰ ਨਾਲ ਗੱਲ ਕੀਤੀ, ਮੈਂ ਬਾਬਾ ਜੀ ਇਹਨੂੰ ਸੰਭਾਲ ਵੀ ਲਓਗੇ? ਕਹਿੰਦੇ ਬਾਬਾ ਜੀ ਕਿਉਂ ਨਹੀਂ, ਮੈਂ ਬਿਹਾਰ ਦਾ ਇਲਾਕਾ ਨਹੀਂ। ਕਹਿੰਦੇ ਨਹੀਂ ਬਾਬਾ ਜੀ, ਅਸੀਂ ਕੋਈ ਗੱਲ ਨਹੀਂ। ਪਰ ਜਦੋਂ ਅਸੀਂ ਗਏ ਗੁਰੂ ਗ੍ਰੰਥ ਸਾਹਿਬ ਉੱਤੇ ਛਤਰ ਝੂਲੇ ਪਿਆ, ਅੱਗੇ ਉਹ ਸਿੰਘ ਚੌਰ ਕਰੇ ਪਿਆ, ਤਾਂ ਸਾਧ ਸੰਗਤ ਜੀ ਇੰਨੀ ਖੁਸ਼ੀ ਹੋਈ, ਬਸ ਸੱਚੇ ਪਾਤਸ਼ਾਹ। ਵੈਸੇ ਤਾਂ ਸਮੇਂ ਦਾ ਪਤਾ ਨਹੀਂ, ਪਰ ਮੇਰੀ ਆਦਤ ਹੈ ਵੀ ਜੋ ਕਹਿਤਾ ਨਾ ਉਹ ਗੁਰੂ ਦੀ ਕਿਰਪਾ ਨਾਲ ਹੋ ਜਾਵੇ ਤਾਂ ਵੱਖਰੀ ਗੱਲ ਹੈ। ਆਪਾਂ ਇਹ ਥੋੜ੍ਹਾ ਕਹਿਣਾ, ਇਹ ਥੋੜ੍ਹਾ ਦੇਖਣਾ ਕਿ ਦੁਨੀਆ ਕੀ ਕਹਿੰਦੀ ਹੈ ਅਤੇ ਅਸੀਂ ਕੀ ਕਹਿਣਾ। ਆਪਾਂ ਸਿਰਫ 2 ਗੱਲਾਂ ਦੇਣੀਆਂ ਇੱਥੇ ਆ ਸਿੱਖ ਦੀ ਜ਼ਿੰਦਗੀ, ਸਤਿਗੁਰੂ ਪਾਤਸ਼ਾਹ ਕੀ ਕਹਿੰਦੇ ਨੇ ਅਤੇ ਮੈਂ ਕੀ ਕਰਨਾ। ਇੱਕ ਵਾਰੀ ਕਹਿ ਦਿਓ ਪੈਰ, ਸਤਿਗੁਰੂ ਪਾਤਸ਼ਾਹ ਕੀ ਕਹਿੰਦੇ ਨੇ ਅਤੇ ਮੈਂ ਕੀ ਕਰਨਾ। ਜੈਸਾ ਗੁਰੂ ਉਪਦੇਸ਼ਿਆ ਮੈਂ ਤੈਸੋ ਕੇ ਉਪਕਾਰ। ਅਤੇ ਮੈਂ ਅੱਜ ਬੈਠਾ ਬੈਠਾ ਸੋਚ ਰਿਹਾ ਸੀ ਕਿ ਨਦੀ ਨਾਭ ਸੰਜੋਗੀ ਮਿਲੇ, ਕਹਿੰਦਾ ਸ਼ਾਹ ਹੁਸੈਨ ਮਾਣਾ ਆਖਰ ਮਿੱਟੀ 'ਚ ਮਿਲ ਜਾਣਾ, ਨਦੀਓ ਪਾਰ ਰਾਂਝਣ ਦਾ ਠਾਣਾ, ਕੀਤਾ ਕੌਲ ਜ਼ਰੂਰਤ ਜਾਣਾ, ਮਿੰਨਤਾਂ ਕਰਾਂ ਮਲਾਹ ਦੇ ਨਾਲ। ਅਤੇ ਮੇਰੇ ਮਨ 'ਚ ਖਿਆਲ ਆਇਆ ਵੀ ਇੱਕ ਵੱਡਾ ਜਿਹਾ ਚੌਰ ਸਾਹਿਬ ਲੈ ਚਲੀ ਗਿਆ, ਮਾਫ਼ ਕਰਨਾ ਗੁਰ ਮੇਰੀ ਪੂਜਾ ਗੁਰ ਗੋਬਿੰਦ। ਜਿਵੇਂ ਤੁਸੀਂ ਆਪਣੇ ਘਰਾਂ 'ਚ ਸਲਾਹ ਕਰਦੇ ਹੋ ਨਾ, ਰੱਬ ਦੇ ਪਿਆਰੇ ਆਪਣੇ ਗੁਰੂ ਨਾਲ ਹੀ ਗੱਲਾਂ ਕਰਦੇ ਨੇ। ਹਰਸਿਓ ਗੱਲਾਂ, ਸਾਰੇ ਪੜੋ ਹਰਸਿਓ, ਹਰਸਿਓ ਗੱਲਾਂ, ਹਰਸਿਓ ਮਸਲਤ, ਹਰ ਮੇਰੀ ਪੂੰਜੀ ਰਾਸ ਮਹਾਰਾਜ। ਮੈਂ ਤਾਂ ਕਈ ਵਾਰੀ ਕਹਿੰਦਾ ਨਾ ਸੱਚੇ ਪਾਤਸ਼ਾਹ, ਅੱਗੇ ਦੇਖੋ ਤੋ ਤੂੰ ਰੂਬਰੂ ਨਿਕਲੇ, ਪਾਛੇ ਨਿਕਲੋ ਤੋ ਫਿਰ ਤੋ ਰੂਬਰੂ ਨਿਕਲੇ, ਦਾਏ ਦੇਖੂੰ ਬਾਏ ਦੇਖੂੰ ਤੋ ਰੂਬਰੂ ਨਿਕਲੇ, ਜਦ ਮੈਂ ਸਰ ਉਠਾ ਕੇ ਦੇਖੂੰ ਤੋ ਰੂਬਰੂ ਨਿਕਲੇ, ਤੋ ਰੂਬਰੂ ਨਿਕਲੇ, ਜਦ ਮੈਂ ਮਰ ਜਾਊਂ ਨਾ ਲੋਕ ਮੇਰਾ ਕਫਨ ਉਠਾ ਕੇ ਦੇਖੇ ਤਾਂ ਤੂੰ ਨਿਕਲੇ। ਬਸ ਇੱਥੇ ਸਿੱਖਦੀ ਜ਼ਿੰਦਗੀ ਹੈ। ਜੇ ਕਿਸੇ ਨੂੰ ਜੀਵਨ ਦੀ ਸਮਝ ਪੈ ਜਾਏ, ਨੈਵਰ ਥਿੰਕ ਸੋ, ਮਾਫ਼ ਕਰਨਾ ਹਮੇਸ਼ਾ ਹੀ ਸੋਚੋ, ਚੰਗਾ ਕਰੀ ਚੱਲੋ, ਚੰਗਾ ਸੋਚੀ ਚੱਲੋ, ਚੰਗਾ ਚਿਤਵੀ ਚੱਲੋ, ਬਸ ਇਹਦੇ 'ਚ ਸਿੱਖ ਦੀ ਜ਼ਿੰਦਗੀ ਨਿਕਲ ਜਾਂਦੀ ਹੈ। ਮਹਾਂਪੁਰ ਕਿਆ ਕਰਦੇ ਸਨ ਵੱਡੇ, ਕਹਿੰਦੇ ਕਹਿੰਦੇ ਜੇ ਤੁਸੀਂ ਕਰਨਾ ਨਾ ਜ਼ਰੂਰੀ ਬੁਰਾ ਕਰਨਾ, ਜੇ ਸੋਚਣਾ ਤਾਂ ਜ਼ਰੂਰੀ ਬੁਰਾ ਸੋਚਣਾ। ਸੰਤ ਕਹਿੰਦੇ ਕਰੀ ਚੱਲੋ, ਇੱਕ ਸਾਈਡ ਛੱਡ ਦਿਉ। ਤੁਸੀਂ ਹੁਣ ਸੜਕ 'ਤੇ ਜਾਣਾ ਹੈਗਾ, ਤੁਹਾਨੂੰ ਇੱਥੇ ਆਪਣੀ ਸਾਈਡ 'ਤੇ ਚੱਲਣਾ ਪਊਗਾ। ਇੱਕ ਵਾਰੀ ਕਹਿ ਦਿਓ ਬਹਿਰ, ਤੁਹਾਨੂੰ ਇੱਥੇ ਆਪਣੇ ਲੈਫਟ ਸਾਈਡ 'ਤੇ ਜਾਂਦੇ, ਤੁਸੀਂ ਸ਼ਾਇਦ ਇੱਥੇ ਲੈਫਟ 'ਤੇ ਜਾਣਾ ਤਾਂ ਰਾਈਟ ਛੱਡਣੀ ਪੈਣੀ ਹੈ। ਮਾਫ਼ ਕਰਨਾ, ਸੰਤ ਕਹਿੰਦੇ ਨੇ ਨੈਗੇਟਿਵ ਛੱਡ ਦਿਉ, ਪੋਜੀਟਿਵ, ਅੰਮ੍ਰਿਤ ਛਕੋ, ਅੰਮ੍ਰਿਤ ਨਾਲ ਜੁੜੋ, ਅੰਮ੍ਰਿਤ ਵੇਲੇ ਜਾਗੋ,
अमृत वेले दा नितनेम करो, सिमरन करो, सेवा करो, दान करो, पुन करो, भला करो, भला सोचो, भला चितो। एक साइड कहते छड़ दो, एक कहते फिर तो जब आप एक साइड ही छड़ दते फिर बन गई जिंदगी सत्संग जी। पर सतगुरु कर दें कृपा, इन्हें करो शब्द प्रवान, कल तो परसों के दो दवाण बाकी ने माफ़ करना, आप जी ने सारे ने हुम के आना। ये थोड़े वास्ते जो कहना सी तो बड़े रुपये इकट्ठे कर रहे हैं, नहीं नहीं तो इंडिया जी बहुत ने। बाबा जी बड़ी मेहर बड़ी कृपा है, खैर इन्ने एक शब्द प्रवान हुई भुलों की माफी तू ठाक। सतनाम श्री वाहेगुरु वाहेगुरु वाहेगुरु। दोए कर जोर करो अरदास, तुद भावे तायाने रास अरदास। एक ओंकार श्री वाहेगुरु जी की फतेह। वार श्री भगवती जी की पातशाही दसवीं, प्रथम भगवती कै गुरु नानक लई त्याए। फिर अंगद गुर ते अमरदास, रामदास हुनी सहाए। अर्जन हर गोबिंद नू सिमरो श्री हर नाए। श्री हर कृष्ण त्याई है, जिस डिठे सब दुख जाए। गुरु तेग बहादुर सिमरिय करनो, निध आवै ताए। सब थाई हुए सहाए। दसवें पातशाह साहब श्री गुरु गोबिंद सिंह महाराज, चिट्टियां बाजां वाले शमशीरे बहादुर। अमृत के दाते सब थाई हुए सहाए। बाणी गुरु गुरु है बाणी, बिच बाणी अमृत सारे। गुरबाणी कह सेवक जन माने, प्रतख गुरु निस्तारे। दसो पाशियां दी पावन पवित्र जाग दी जोत, सहिब श्री गुरु ग्रंथ साहिब महाराज जी दे पाठ दर्शन दीदारियां का। ध्यान धरके खालसा जी साहिबोना श्री वाहिगुरु जी। गुरु जी के पंज प्यारे, चार साहबजादे चाली उत्ते, शहीदां मरीदां हठियां जपियां तपियां। जिन्हां ने तेरा नाम जपिया, वंड के छकिया, देख चलाई तेग वाही, देख के अणडिठ कीता। जिन्हां प्यारियां सत्यारियां दी पावन पवित्र कमाई दा ध्यान धरके खालसा जी सहिबोना श्री वाहिगुरु जी। जिन्हां सिंघां सिंघणियां धरम हेठ शीस दिते, बंद बंद कटवाए, टोपरियां तरवाइयां आरियां नाल तां चरवाए। जिन्हां माइयां बीबियां ने अपने बच्चियां दे टुकड़े करा के गलां विच हार पवाए। सवा सवा मन दे कीसने कीसे, सिखी सिदक केसां सवासां संग नवाया। तिन्हां सिदकवाना सिंघां सिंघणियां दी पावन पवित्र कमाई दा ध्यान धरके खालसा जी सहिबोना श्री वाहिगुरु जी। सिखां नूं सिखी दान, रह दान, विसाह दान, भरोसा दान, नाम दान, दाना के सिदान। श्री अमृतसर जी दे पावन पवित्र दर्शन इशनान, चौकियां झंडे बुंगे जुगो जुग अटल। धर्म का जयकारा होवे खालसा जी सहिबोना श्री वाहिगुरु जी। सिखां दा मन मत उच्ची, मत ते पत दा राखाया अकाल पुरख वाहिगुरु। धन धन गुरु नानक गुरु गोबिंद सिंह महाराज। धन धन दसो पाशनी पावन पवित्र जाग दी जो, सहिब श्री गुरु ग्रंथ साहिब महाराज। जाप जी ने पावन पवित्र चरणा कमलां विखे अरदास बेनती चौधरी कीती जांदी है। पातशाह जी आप जी ने संगतां ते बड़ी महान कृपा कीती, अमृत वेले तों संगतां नूं खुले दर्शन दीदारे दे के निहाल कीता है। पातशाह जी छामां वेले दे मित्रें तों प्रांत कलयुग में कीर्तन प्रधाना, गुरमुख जपिए लाए ध्याना दे महावाक अनुसार। महापुरखां ने कीर्तन कीता है, कीर्तन करदिआं बाणी पढ़दिआं मन वच करमन गैली करके अनेक प्रकार दीआं ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਜੈਸਾ ਬਾਲ ਭਾਏ ਸੋ ਭਾਈ, ਲੱਖ ਅਪਰਾਧ ਕਮਾਵੇ ਕਰ ਉਪਦੇਸ਼। ਝਿੜਕੇ ਬਹੁ ਭਾਤੀ, ਬਹੁ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲਏ ਪ੍ਰਭ,
आगे मार्ग पावै रे महावाकू सार साडे औगन चतारनी अगे तू शुद्ध स्पष्ट बाणी पढ़न दी ताकत बल बुद्ध बख्शिश करनी पढ़ी सुनी बाणी दा भाव आईया संतां दे हिरदियां ते वसाउणा समूह माई भाई दे दुखां कलेसां दलिद्रां दा नाश करके दरों घरों गुरसिखी नामदान पूर्ण भरोसा बख्शिश करना पातशाह जी जिस समाई भाई ने तन मन धन दे नाल कीर्तन दे दौरान सेवा कीती है सब दी सेवा काल थाए पौनी बीजिया हरिया करना कारोबार विच बरकतां पौनियां आप जी दीआं बख्शिश कीतियां हुईआं दातां विचों अमृतमयी कड़ा प्रसाद दी देग हाजर है आप भोग लाओ भोग लग्या सी प्रसाद आप जी दी साध संगत को वरते जो भी आप जी दा प्रसाद छके पवित्र सतनाम श्री पातशाह जी चल रहे गुरबाणी दे प्रवाह विचों अपना पावन पवित्र शुभ हुक्मनामा बख्श के संतां नूं निहाल करो होर जो भी आप जी दे दर आवे सो राजी जावे कला कुदरत तेरी वरते धन सतगुरु नानक नाम चढ़दी कला तेरे भाणे सरबत दा भला वाहिगुरु जी का खालसा जो बोले राग गौड़ी चेते बाणी नाम देव जेके एक ओंकार सतगुर प्रसाद देवा पावन तारियन राम कहत जन कसना ब्याज राम तारियन चरण बद जान हो मुक्त पाए हौ बल बल जिन राम कहे दासे सुत जल बिजल सुदर सैन को राज दिए जाप हेना ताप हेना को लहेन कर्म हेना नाम के स्वामी त्यो तारे राग गौड़ी रविदास जे के पदे गौड़ी गुआरे एक ओंकार सतनाम करता बरखे गुर प्रसाद मोहि ना बिसारो मैं जन तेरा चरना छो शरीर कल जाए कौर विदास परो तेरी समा बैग मिला जन कर ना बेगन पुरा सैर को नो दोखे दो नहीं तिठा ना तस्वी सिख राज न माना कब न खता ना तड़ सजवार अब मोहे कोवर वतन गए पाए ओहा खैर सदा मेरे भाई राम कायम दायम सदा पातशाहे दो ना सेव एक सौ आहे आबादान सदा मसहर ओ आगे बस मामोर त्यो त्यो सैर कर जो पावे मेहर मेहर ना को अटकावे कर विदास खलास चमारा जो हम सरहे सोवित